मित्रा प्यारे नूं चन्न ते सितारे नूं ते जस पंजाबी देखण वाले तुहानूं सारिआं नूं मेरे वल्लों जानी जगतार सिंह जग्गी वल्लों हमेशा ही तरह प्यार भरी सत श्री अकाल नमस्कार अदाब सलाम हैलो है ते नाल दी नाल बहुत बहुत निघा स्वागत है अज्ज दे इस लाइव शो दे विच। और अज्ज दे शो की गल करिए तो अज्ज दा शो भी आपां पुरानियां गल्लां बातां रीति रिवाज दीआं गल्लां बातां अपने सोशल विषय दीआं गल्लां बातां जां पिंडां दीआं गल्लां बातां करी दीआं। वैसे तो दिन चाहे कोई भी होवे गल्लां बातां अपणियां उही हुंदियां तकरीबन तकरीबन पंजाब दे विचों पंजाबी दे विच ते पंजाबियों के नाल गल्लां बातां हुंदियां अज्ज भी उस तरह होणगियां। पंजाब की खबरसार जिहड़ी है तुहानूं पता ही है, बाकी कोई होर वाली खबर नहीं हैगी, पर फिर भी एक खबर मैं सांझी करनी चाहुंदा जिहड़ी कि साडी जानकारी विच वाधा करेगी। वो ये हैगी है कि पंजाब तो इधर आने वाले जिन्ने साडे दोस्त मित्र भैन भरा हैगे ने काफ़ी सारे पहला आए भी ने, हुण जे कोई उन्होंने करदा जिहड़ा मैं असी नंबर दिंदे सीगे तुहानूं वी इस नंबर पर कॉल कर लो, हुण उस नंबर पर जे कोई कॉल करदा तो वह कहिंदे जी सीधा एयर इंडिया दे नाल संपर्क करो, हुण साडी फ्लाइट जिहड़ी बंद हो गई है, एयर इंडिया की फ्लाइट जिहड़ी आउंदी है। अगली गल आ गई जी एयर इंडिया का संपर्क करना, उत्थों कहते भी जो तुहाडा नंबर आऊ तुहानूं दसांगे। फिर दूजी गल ये है कि अज मेरी गल हुई सी सुदर्शन जी ना सुदर्शन खोसला जी जिहड़े साडे रेगूलर कालर भी हैगे आ ते इंडिया दे विच स्टक होए सीगे ते परसों वो वापस आए ने, उन्होंने अपना तजर्बा साझा किया, असीं कोशिश करांगे फोन ते उन्हां दी जबानी भी सुणीए। उन्होंने तजर्बा साझा किया भी असीं आ तां गए आ एयर इंडिया दे विच, पर एक किस्म की जिवें बाकी आपां गल्लां बातां करदे आ मौके का फायदा उठा के कह लो, चाहे चाहे उन्होंने मजबूरी भी कह लो एयरलाइन की कि लगभग $4,000 की टिकट उन्होंने पई आ एक पासे दी एयर इंडिया दे बिजनेस क्लास टिकट सी, चलो ये शायद इन्नी की ही होंगी होएगी, पर फिर भी वो आ गए ने, चलो ये उन्होंने वेलकम बैक करते हैं क्योंकि सही सलामत साढ़े सारे दर्शक साढ़े जिने भैन भरा वो रहन, यही साड़ी कोशिश होंगी है, यही साड़ी रब अगे अरदास होंगी है। सो होर किसी ने आना जाना हो तो हूँ फिर उही गल हैगी है भी एयर इंडिया ही आँदी है, एयर इंडिया दे विच की डील करते की नहीं करते। पहली जिहड़ी फ्लाइटा आईया सी यूनाइटेड एयरलाइन दियां आईया सी स्पैशल फ्लाइटा, उहदे विच किराया जिहड़ा सीगा वह $2,800 सीगा, हुण इहदे विच लगभग उन्होंने कहा भी 2,83,000 रुपया उन्होंने इंडिया का उन्हां को लिया वा, तो फिर वह इत्थे पहुँचे ने। चलो जी जान है तो जहान है, सेहत ठीक है तो बाकी सारा कुछ पैसा जिहड़ा वह आउणी जाणी चीज़ हैगी आ। फिर भी असी कोशिश करांगे भी दोबारा फिर ये बारे की अपडेट आ वो तुहाडा साझी करते रहिए जस लाइव दे विच। अज दी आपां गल करदे आं कैलीफोर्निया दे विच मौसम तकरीबन अज वाहवा रहा, जिवें वाहवा तो भाव यह है भी गर्मी भी नहीं सी ठंड भी नहीं सी, कदे धुप निकल आउंदी उं बदलवाई जी हैगी सी, पर बदलवाई दे विच इक इधर कि गड़े पए ने कि इधर एडमिंटन वाले पासे तो उत्थे गोरियां ने बड़े जशन मनाए भी गड़े पए तो बड़े जशन मनाए, मैनूं समझ नहीं आई भी गड़े हमेशा नुकसान करते हैं फसल नुकसान करते हैं तो गोरिया ने खैर ये पंजाब की भी चाहे आप गल कर लीए उ भी जो हूँ कणक की हम वाढ़ी चलती सी चलती हैगी अजे भी तो उदो जो माहौल हों के गर्मी बड़ी होंगी सी, अजक तो हजे उन्नी गर्मी हो ही नहीं, गर्मी बहुत होंगी सी जो वाढ़िया दिन के फिर जोड़े शहर वाले लोग सके वो तो यह अरदास करते होंगे जिन्ह की जमीन जायदाद नहीं है शहर नौकरियां करते हैं दोवें मियाँ मियाँ बीबी वो तो रब अगे ये अरदास करते सी भी ए रबा ल मीह पा दे मौसम थोड़ा ठंडा कर दे, तो पिंडा वाले कहते होंगे भी होर चार दिन लंघ जाण तो तूड़ी जी है तूड़ी अजक तो है नहीं कणक वगैरह सांभ लीए तो उस बाद बारिश हो चंगी गल है, ये आपो अपने वो गल हों शहर जदों बदल होंगे ज मीह पैन वाला हों फिर आपस में गल करते हस्बैंड वाइफ चाह का कप फड़िया हों बालकोनी बैठे होंगे वैरी नाइस वैदर आई लव दिस आई लाइक दिस फलाना तैमखड़ा, तो पिंडा वालों यही फिक्र पिया हों पिंड फिर यही आवाज़ आँदी है नहीं कुड़ियो कोठों के कपड़े ला लो मीह आने वाला नाले नाले मोमबत्ती तो दीवे दुए तेल पा लो कोई पता नहीं लाइट का किड़े वेले चल जाए। सो ये आपो अपना फर्क हैगा यदि गल करते हैं खबरों की गल की है, हूँ आप चलोंगे सीधे सीधे अज का जोड़ा सा पहला सैगमेंट हों हों जी मेलबॉक्स जाने कि सुनेहे सज्जणा दे, नाम तो यदा सुनेहे सज्जणा दे जां मेलबॉक्स का नाम कोई भी होवे नाम तो फर्क नहीं पैंदा, वैसे तो बहुत लोग कहंदे ने नाम नाल ही फर्क पैंदा, पर मुक्कदी गल तां इहदे विच इह हुंदी है कोशिश ये करी दी है भी थोड़ा बहुत
ਤੁਹਾਡੇ ਚਿਹਰਿਆਂ ਤੇ ਸਮਾਈਲ ਆ ਜਾਏ ਇਸ ਸੈਗਮੈਂਟ ਦੇ ਨਾਲ, ਉਸ ਤੋਂ ਬਾਅਦ ਫਿਰ ਗੱਲਾਂ ਬਾਤਾਂ ਕਰੀਦੀਆਂ। ਦਾਨਵੀਰ ਸਿੰਘ ਲਿਵਰਮੋਰ ਤੋਂ ਇਹਨਾਂ ਨੇ ਪੁੱਛਿਆ ਸਵਾਲ ਕਿ ਅੰਬਾਂ ਦੀਆਂ ਕਈ ਕਿਸਮਾਂ ਸੁਣੀਆਂ ਹਨ, ਪੰਜਾਬ ਦੇ ਵਿੱਚ ਅੰਬਾਂ ਦੀਆਂ ਕਈ ਕਿਸਮਾਂ ਸੁਣੀਆਂ ਹਨ, ਪਰ ਇੱਕ ਲੰਗੜਾ ਅੰਬ ਵੀ ਹੁੰਦਾ ਹੈ, ਇਸ ਅੰਬ ਨੂੰ ਲੰਗੜਾ ਅੰਬ ਕਿਉਂ ਹੁੰਦਾ ਹੈ, ਕੀ ਇਹ ਫੌੜੀਆਂ ਨਾਲ ਤੁਰਦਾ ਹੈ? ਸਵਾਲ ਬੜਾ ਵਧੀਆ ਹੈ, ਸਵਾਲ ਵੀ ਚਲੋ ਵਧੀਆ ਅਤੇ ਨਾਲ ਨਾਲ ਜਾਣਕਾਰੀ ਵੀ ਬੜੀ ਵਧੀਆ ਇਹਦੇ 'ਚ। ਇਸ ਸਵਾਲ ਦੇ ਵਿੱਚ ਲੰਗੜਾ ਅੰਬ ਦੇਖੋ ਜੀ, ਮੈਂ ਤਾਂ ਆਪ ਜਿਹੜਾ ਚੰਗਾ ਭਲਾ ਹੀ ਦੇਖਿਆ, ਜਿੱਥੇ ਬਾਕੀ ਅੰਬ ਪਏ ਹੁੰਦੇ ਉੱਥੇ ਉਹ ਪਿਆ ਹੁੰਦਾ ਆਰਾਮ ਨਾਲ ਟੌਰ ਦੇ ਨਾਲ, ਅਤੇ ਇਹ ਕਿਸਮਾਂ ਜਿਹੜੀਆਂ ਬਣੀਆਂ ਨੇ ਉਹ ਅਲੱਗ ਅਲੱਗ ਅੰਬਾਂ ਦੀਆਂ ਬਣੀਆਂ ਨੇ। ਵੈਸੇ ਲੰਗੜੇ ਅੰਬ ਦੀ ਜਿਹੜੀ ਗੱਲ ਕਰੀਏ ਤਾਂ ਲੰਗੜਾ ਅੰਬ ਇਹ ਜਿਸ ਬੰਦੇ ਨੇ ਇਹਦੀ ਪੇਂਦ ਲਾਈ, ਪੇਂਦ ਸਾਡੇ ਦਰਸ਼ਕਾਂ ਨੂੰ ਪਤਾ ਹੋਏਗਾ, ਪੇਂਦ ਲਾਈ ਜਾਂਦੀ ਹੈ ਜਦੋਂ ਇੱਕ ਬੂਟੇ ਤੋਂ ਦੂਜਾ ਬੂਟਾ ਉਹਦੇ ਨਾਲ ਜੋੜ ਦਈਏ, ਤਾਂ ਉਹਨੂੰ ਫਿਰ ਕਈ ਵਾਰੀ ਇੱਕ ਟਾਹਣੀ ਤੋਂ ਦੂਜੀ ਟਾਹਣੀ ਨਾਲ ਇੱਕ ਟਾ ਇੱਕ ਅੱਧੇ ਦਰਖਤ 'ਤੇ ਹੋਰ ਲੱਗਦੇ ਨੇ ਫੁੱਲ ਫਲ, ਅੱਧੇ 'ਤੇ ਹੋਰ ਲੱਗਦੇ ਨੇ, ਐਂ ਪੇਂਦ ਚਾੜੀ ਜਾਂਦੀ ਸੀ। ਅੱਜ ਕੱਲ੍ਹ ਤਾਂ ਮੈਂ ਨਹੀਂ ਸੁਣਿਆ, ਜਦੋਂ ਇਹ ਅੰਬ ਦੀ ਪੇਂਦ ਉਹ ਬੰਦੇ ਨੇ ਚਾੜੀ, ਉਹਦਾ ਨਾਮ ਸੀਗਾ ਹਾਜ਼ੀ ਕਰੀਮ ਲੰਗੜਾ, ਬੰਦੇ ਦਾ ਨਾਂ ਸੀ ਹਾਜ਼ੀ ਕਰੀਮ ਲੰਗੜਾ, ਬਨਾਰਸ ਦਾ ਉਹ ਰਹਿਣ ਵਾਲਾ ਸੀਗਾ, ਅਤੇ ਉਹਨੇ ਇਹਦੀ ਪੇਂਦ ਜਦੋਂ ਚਾੜੀ ਅਤੇ ਲੰਗੜੇ ਅੰਬ ਦੀ ਕਾਢ ਉਹਨੇ ਕੱਢੀ ਸੀ, ਅਤੇ ਉਦੋਂ ਬਾਅਦ ਉਸ ਅੰਬ ਦਾ ਨਾਂ ਵੀ ਲੰਗੜਾ ਅੰਬ ਪੈ ਗਿਆ, ਗਾਂਹ ਦੀ ਗਾਂ ਲੰਗੜਾ ਅੰਬ, ਲੰਗੜਾ ਅੰਬ ਇਹੀ ਹੋ ਗਿਆ ਵੀ ਅੰਬ ਲੰਗੜਾ ਜੀ। ਮੈਨੂੰ ਲੱਗਦਾ ਵੀ ਅੰਬ ਨੇ ਵੀ ਉਹਨੂੰ ਕਿਹਾ ਹੋਣਾ ਕਰੀਮ ਲੰਗੜੇ ਨੂੰ ਵੀ, ਭਾਈ ਤੂੰ ਆਪ ਤਾਂ ਲੰਗੜਾ ਸੀਗਾ ਹੀ ਸੀਗਾ, ਅਤੇ ਬਦਵਾ ਦਿੱਤੀ ਹੋਣੀ ਮੈਨੂੰ ਵੀ ਲੰਗੜਾ ਕਰ ਦਿੱਤਾ, ਹਾਲਾਂਕਿ ਮੈਂ ਤਾਂ ਨਾ ਤਾਂ ਤੁਰਦਾ ਅਤੇ ਨਾ ਮੇਰਾ ਉਹ ਹੁੰਦਾ। ਅਤੇ ਵੈਸੇ ਕਹਿੰਦੇ ਵੀ ਬਾਅਦ 'ਚ ਕਰੀਮ ਲੰਗੜਾ ਜਿਹੜਾ ਸੀ ਉਹਨੇ ਆਪਰੇਸ਼ਨ ਕਰਾ ਕੇ ਆਪਦੀ ਲੱਤ ਠੀਕ ਕਰ ਲਈ ਸੀ, ਉਹ ਸਿੱਧਾ ਤੁਰਨ ਲੱਗ ਪਿਆ ਸੀ, ਪਰ ਅੰਬ ਹੁਣ ਤੱਕ ਲੰਗੜਾ ਹੀ ਤੁਰਿਆ ਆਉਂਦਾ, ਉਹ ਲੰਗੜਾ ਹੀ ਰਿਹਾ ਅਤੇ ਲੰਗੜਾ ਹੀ ਹੈਗਾ। ਇਹ ਇੱਕ ਜਾਣਕਾਰੀ ਵੀ ਸੀਗੀ ਅਤੇ ਸਵਾਲ ਦੇ ਵਿੱਚ ਬੜੀ ਵਧੀਆ ਗੱਲ ਵੀ ਸੀਗੀ। ਹਰਮਨ ਡੋਲੀ ਟੋਰੋਂਟੋ ਤੋਂ ਇਹਨਾਂ ਨੇ ਪੁੱਛਿਆ ਕਿ ਪਹਿਲਾਂ ਦੋਸਤ ਹੁੰਦੇ ਸੀ ਕਲਾਸਾਂ ਦੇ ਵਿੱਚ ਕਿ ਮੇਰਾ ਫਲਾਨਾ ਦੋਸਤ, ਮੇਰਾ ਫਲਾਨਾ ਦੋਸਤ, ਮੇਰੀ ਫਲਾਨੀ ਸਹੇਲੀ, ਮੇਰੀ ਫਲਾਨੀ ਸਹੇਲੀ ਸਕੂਲਾਂ ਦੇ ਵਿੱਚ, ਪਰ ਅੱਜ ਕੱਲ੍ਹ ਉਹ ਦੋਸਤ ਬਹੁਤ ਘੱਟ ਗਏ ਹਨ, ਪਰ ਫੇਸਬੁੱਕ ਦੇ ਜਿਹੜੇ ਫਰੈਂਡ ਨੇ ਦੋਸਤ ਨੇ ਉਹੀ ਹੁੰਦੇ ਹਨ। ਉਹਨਾਂ ਦੋਸਤਾਂ ਵਿੱਚ ਅਤੇ ਫੇਸਬੁੱਕ ਦੇ ਦੋਸਤਾਂ ਵਿੱਚ ਕੀ ਫਰਕ ਹੈ? ਵਾਹ ਜੀ ਵਾਹ। ਵੈਸੇ ਤਾਂ ਜੀ ਦੋਸਤ ਦੋਸਤ ਹੀ ਹੁੰਦਾ, ਉਹ ਪਿੰਡ ਦਾ, ਸ਼ਹਿਰ ਦਾ, ਨਾਲ ਪੜ੍ਹਦਾ, ਚਾਹੇ ਫੇਸਬੁੱਕ ਦਾ ਹੈਗਾ, ਪਰ ਫੇਸਬੁੱਕ ਦੇ ਜਿਹੜੇ ਦੋਸਤ ਹੈਗੇ ਉਹਨਾਂ ਦਾ ਔਰ ਜਿਹੜੇ ਅਸਲ ਦੋਸਤ ਹੁੰਦੇ ਸੀ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਅਸੀਂ ਕਹਿ ਸਕਦੇ। ਦੋਸਤ ਦਾ ਮਤਲਬ ਦੋਸਤ, ਫਰੈਂਡ ਦੋਸਤ ਕਹਿੰਦੇ ਨੇ, ਦੋ ਸੱਤ ਜਾਣੀ ਕਿ ਦੋ ਸੱਚਾਈਆਂ, ਜਿੱਥੇ ਦੋ ਸੱਚਾਈਆਂ ਇਕੱਠੀਆਂ ਹੋ ਜਾਂਦੀਆਂ ਨੇ ਉਹਨੂੰ ਦੋਸਤ ਕਿਹਾ ਜਾਂਦਾ ਸੀਗਾ, ਕਿਹਾ ਜਾਂਦਾ ਸੀ, ਕਹਿ ਸਕਦੇ। ਅੱਜ ਕੱਲ੍ਹ ਤਾਂ ਦੋਸਤ ਕੀ ਰਿਸ਼ਤੇਦਾਰ ਕੋਈ ਨਹੀਂ ਹੈਗਾ, ਅਤੇ ਦੋ ਸੱਚਾਈਆਂ ਇਹ ਨਹੀਂ ਕਿ ਦੋ ਸੱਚਾਈਆਂ ਕਿਸੇ ਮੁੰਡੇ ਦੀ ਮੁੰਡੇ ਨਾਲ ਹੀ ਦੋਸਤੀ ਹੋਣੀ ਹੈ, ਜਾਂ ਇੱਦਾਂ ਕੁੜੀਆਂ ਦੀ ਕੁੜੀ ਨਾਲ ਦੋਸਤੀ ਹੋਣੀ ਹੈ ਤਾਂ ਉਹੀ ਦੋਸਤੀ ਹੈਗੀ। ਦੋ ਸੱਚਾਈਆਂ ਕਿਤੇ ਵੀ ਇਕੱਠੀਆਂ ਹੋ ਸਕਦੀਆਂ, ਉਹਦੇ 'ਚ ਭੈਣ ਭਰਾ ਵੀ ਹੋ ਸਕਦੇ ਸਕੇ, ਉਹਦੇ 'ਚ ਕੁੜੀ ਮੁੰਡਾ ਵੀ ਹੋ ਸਕਦੇ, ਉਹ 'ਚ ਮੁੰਡੇ ਵੀ ਹੋ ਸਕਦੇ ਆ। ਦੋ ਸੱਚਾਈਆਂ ਜਿੱਥੇ ਇਕੱਠੀਆਂ ਹੋ ਗਈਆਂ ਦੋਸਤ ਬਣ ਗਏ, ਉਹਦੇ 'ਚ ਪਿਓ ਪੁੱਤ ਵੀ ਹੋ ਸਕਦੇ ਨੇ, ਪਿਓ ਪੁੱਤ ਵੀ ਜਿੱਥੇ ਦੋਸਤ ਹੈਗੇ ਨੇ ਬਹੁਤ ਘਰਾਂ ਦੇ ਵਿੱਚ, ਮਾਵਾਂ ਧੀਆਂ ਦੋਸਤ ਹੈਗੀਆਂ ਨੇ, ਨਣਦ ਭਾਬੀਆਂ ਦੋਸਤ ਹੈਗੀਆਂ ਨੇ ਬਹੁਤ ਘਰਾਂ ਦੇ ਵਿੱਚ, ਉਹ ਦੋਸਤ ਜਿਹੜੇ ਹੈਗੇ ਨੇ ਅਸਲ ਦੋਸਤ ਤਾਂ ਇਹ ਹੈਗੇ ਸੀਗੇ, ਮਤਲਬ ਜਿਹਦੇ ਕੋਲ ਦਿਲ ਦੀ ਗੱਲ ਤੁਸੀਂ ਸਾਂਝੀ ਕਰਦੇ ਹੈ, ਅਤੇ ਉਹ ਤੁਹਾਡੇ ਕੋਲ ਆਪਣੇ ਦਿਲ ਦੀ ਗੱਲ ਸਾਂਝੀ ਕਰਦਾ, ਅਤੇ ਦੋਹਾਂ ਦੀ ਗੱਲ ਜਿਹੜੀ ਹੈ ਉਹ ਬਿਲਕੁਲ ਐਨ ਇੱਕ ਮਿੱਕ ਹੁੰਦੀ ਹੈ, ਕਿਸੇ ਕੋ ਕਰਨੀ ਨਹੀਂ, ਕਰਾਉਣੀ ਨਹੀਂ, ਚੁਗਲੀ ਨਹੀਂ ਕਰਨੀ, ਤੋਂ ਦੋਸਤ ਹੁੰਦਾ। ਪਰ ਅੱਜ ਕੱਲ੍ਹ ਜੇ ਫੇਸਬੁੱਕ ਦੇ ਦੋਸਤਾਂ ਦੀ ਗੱਲ ਕਰੀਏ ਜੀ ਹਰਮਨ ਜੀ, ਤਾਂ ਉਹਨਾਂ ਦਾ ਤਾਂ ਹਿਸਾਬ ਹੈਗਾ ਵੀ ਫੇਸਬੁੱਕ ਦੇ ਜਿਹੜੇ ਦੋਸਤ ਨੇ ਉਹ ਤਾਂ ਇੱਕ ਕਲਿੱਕ ਦੂਰ ਨੇ, ਇੱਕ ਕਲਿੱਕ ਸਮਝਦੇ, ਤੁਹਾਡੇ ਹੱਥ 'ਚ ਰਿਮੋਟ ਹੈ ਚਾਹੇ ਫੋਨ ਹੈ, ਜੇ ਉਹਦੇ 'ਚ ਕਲਿੱਕ, ਇੱਕ ਵੀ ਜਿਹੜਾ ਦੋਸਤ ਬਣਾਉਣਾ, ਕਲਿੱਕ ਕੀਤਾ ਕਨਫਰਮ ਬਣ ਗਿਆ ਜੀ, ਉਹ ਅਨਫਰੈਂਡ ਵਾਲਾ ਬਟਨ ਦੇ ਬਾਅਦ ਉਹ ਦੋਸਤ ਉੱਡ ਗਿਆ। ਬਸ ਅੱਜ ਕੱਲ੍ਹ ਤਾਂ ਇਹੀ ਕੰਮ ਹੈ, ਅਨਫਰੈਂਡ ਅਤੇ ਫਰੈਂਡ ਬਣਾ ਲਓ। ਇਹ ਦੋਸਤ ਜਿਹੜੇ ਹੈਗੇ ਨੇ ਕਈ, ਵੈਸੇ ਫੇਸਬੁੱਕ ਦੇ ਵਿੱਚ ਵੀ ਬੜੇ ਵਧੀਆ ਦੋਸਤ ਹੈਗੇ ਨੇ, ਅੱਛੇ ਦੋਸਤ ਬਣ ਜਾਂਦੇ ਨੇ, ਰਿਸ਼ਤੇਦਾਰਾਂ ਨੂੰ ਵਧੀਆ ਦੋਸਤ ਬਣ ਜਾਂਦੇ ਨੇ, ਔਰ ਕਈ ਜਿਹੜੇ ਨੇ ਫੇਸਬੁੱਕ ਦੇ ਜ਼ਰੀਏ ਦੋਸਤ ਬਣਨ ਤੋਂ ਬਾਅਦ ਮੁੰਡਾ ਕੁੜੀ ਉਹਨਾਂ ਦੇ ਵਿਆਹ ਵੀ ਹੋਏ ਨੇ, ਇੱਥੋਂ ਬਾਹਰਲੇ ਮੁਲਕਾਂ ਤੋਂ, ਜਰਮਨ ਵਗੈਰਾ ਤੋਂ ਵੀ ਭਾਰਤ ਦੇ ਵਿੱਚ ਗਈਆਂ ਨੇ ਕੁੜੀਆਂ ਵਿਆਹ ਕਰਾਉਣ ਵਾਸਤੇ ਫੇਸਬੁੱਕ ਦੇ ਜ਼ਰੀਏ ਦੋਸਤ ਬਣਨ ਤੋਂ ਬਾਅਦ। ਲਓ ਜੀ ਅਗਲਾ ਮਿੰਟੂ ਬਰਾੜ ਸਿਡਨੀ ਤੋਂ, ਉਹ ਕਹਿੰਦੇ ਜੀ ਆਸਟ੍ਰੇਲੀਆ ਹੋਵੇ ਚਾਹੇ ਕੈਨੇਡਾ ਹੋਵੇ ਚਾਹੇ ਅਮਰੀਕਾ ਹੋਵੇ,
तकरीबन हर जगह इको जिहा ही माहौल है। अजकल भी अगर गल करिए तो पंजाब दे विच हर चीज़ मिलती है, पर पंजाब दे विचों जिहड़े रिश्तेदार दोस्त मित्र हैगे ने वो जदों कोई जाना होवे तां बाहरले मुल्कां दीआं चीज़ां ही मंगाउंदे हन, साढ़े कोलों ही मंगाउंदे हन। क्यों लो जी, तुसीं बाहर थोड़े कोल मंगाउणे, होर कितों मंगाउण फिर दसो। गल तां बाहर दी है ना, तुसीं हुण इक जिहड़ा सवाल कीता इहदे च वी कोई शक नहीं कि भारत दे विच जिहड़ियां हैगियां उह चीज़ां मिलदियां सारियां, पर उत्थे भाजी पैसे लगदे आ, उत्थे पैसे लै के लैणियां पैंदियां। इधरों उदा ही आ जांदियां, कोई बंदा जाना हुंदा पता लगे सही आईफोन लै आयो भाजी, जुत्ती लै आयो मेरी फलाना नंबर आउंदी है, परफ्यूम लै आयो, प्रैडो। एक तां बंदा कहिंदा भाजी आउंदे हे मेरे लई प्रैडो की घड़ी लै आयो, वो बंदा कहिंदा प्रैडो की गड्डी हुंदी है, प्रैडो की घड़ी नहीं हुंदी, राडो की घड़ी हुंदी। वो कहिंदा हाँ हाँ भाजी उही लै आयो जिहड़ी तुसीं कहा, यह नहीं पता भी राडो की घड़ी है किन्ने दी। हुण कई वारी ऐ हुंदा, मतलब उधर बैठे बंदिआं नूं अजकल तां हुण सारा पता लग गया, पहला नहीं सी पता हुंदा बाला वी इधरला माहौल की। अजकल सोशल मीडिया सारा कुछ पता लग जांदा, पहला नहीं पता की माहौल आ, बंदा किन्हां हालातां दे विच आ, किवें बीत रिहा। इत्थों बंदा कोई फोन करदा जदों बाहरले मुल्क तों वी चलो भाई रिश्तेदार फलाना बीमार है उहदा पता लै लईए, फोन जदों करदा ते अग्गिओं हाल चाल दसण दे नाल ही आ जांदा वी भाजी मैं ना इत्थे दवाइयां नहीं वधिया मिलदियां, नकली मिलदियां साडे पंजाब दवाइयां जिहड़ियां वो असर नहीं करदियां, मैं ना थोनू पर्ची भेजदा तो तुसीं हाँ दवाइयां इधरों लैके भेज दो। लै बंदा अगे कहिंदा वी भाजी इधरले मुल्कां च इदां दवाइयां नहीं मिलदियां, डाक्टर दे लिखे तों बिना दवाइयां नहीं मिलदियां। तो अग्गों जवाब यह आउंदा वी भाजी तुसीं दवाई नहीं भेजनी ना भेजो, इदां तां ना करो वी इधर मिलदियां नहीं हैगियां। वी इहो जिहा माहौल भी हो जांदा, बहुत माहौल इहो जिहा देखण सुणन नूं मिलदे ने कि जिहड़े बाहरले मुल्कां दे विच लोक आउंदे ने ते उह चीज़ा। फिर एक चीज़ होर भी है, एक जो जड़ियाँ उदो लेडीज़ मंगाउंदियां स्ट्रेटनर लैओ भाई, आप चाहे सारी जिंदगी ना सीधियां हुई हो, बिंगियां रही हो, स्ट्रेटनर वाल जरूर सीधे करने हैं। एक होर चीज़ होंगी है, कई बार असी चलो उदा साढ़े ना साडा भी तजर्बा होया सीगा, हुण जदों असी गए सीगे ते चीज़ां लै जांदे आ महंगियां सस्तियां इत्थों लै के चीज़ां, चलो गिफ्ट फलाने वास्ते लै जाओ, फलाने वास्ते लै जाओ, फलाने वास्ते लै जाओ। तो उदों जिन्हों कोई गिफ्ट दिता उन्हें आपके गिफ्ट वाल नहीं देखना, उन्हें दूजे के गिफ्ट वाल देखना, जो उन्होंने वधिया देता मैनू दिता ही नहीं, मैनू माड़ा देता, इहो जिहा बड़ा कुछ चलता हुंदा। गिफ्टां की गल छड्डो, कई बार इधरों बंदा लैके जाता चीज़ तो उधर उन्होंने पसंद नहीं आती, भी इधरों पैसे खर्च के लैके जाता बंदा। साढ़े इतने एक हैगे सी जान पछाण वाले, वह लै गए सूट, सूटों की आप गल की है, सूटां तीन तीन टैची तो यहोजे आने लग भरे पे इतने टैची जड़े आने लग, जे कद मतलब जिन्हों की परची भी लाई हजे वो भी है ने, तो वो फिर किसी के सूट पे से वाह वाह कुड़ी मोटी हो गई, उन्हें कहा भी चल हूँ मेरे तो कम है नहीं, मैं पिंड दे आनी हाँ। उन्हें पिंड पहले तो रिश्तेदार कहता भी भाई आह लै लो, जिन्हें किसी ने लैना सूट जो, तो चलो सुगा को लै गया सूट, तो उन्हें तीन चार सूट जी काम करने वाली घर आँदी सी उन्हूँ देते भी खुश हो जाऊ, पता लग्या भी वो नाप दे है उन्होंने देते खुश हो जाऊ भी सूट दिते सानू बाहरले, तो बाहरों आए थे सूट इंडिया के ही, तो चार दिन बाद कहते जी वह आए तो सूट मोड़ गई, कहते जी रख लो तुम यहोजा साढ़े कोई नहीं पाँगा। तो फिर उन्होंने की हालत हुई हो जा गांह तो की लैके जाएंगे, ये गल सोचने वाली देखने वाली है। तो फटाफट सवाल दो होर है ने, पर एक पढ़ लें होर, वैसे एक सवाल भी आप रहने दें क्योंकि कारण वह यह है, मैं ब्रेक तो बाद फिर अर्जन सिंह अंजार साहब न बेनती की है भी वह फोन पर आने तो अपने ज्ञान के खजाने के थोड़ा बहुत साडा साझा करे, फिर जे मैं होर एक सवाल लै लिया तो ब्रेक अगे चल जानी है, तो उन्होंने फिर टाइम घट मिलता। अज प्रोग्राम टाइम सिर शुरू हो गया, अज उन्होंने भी टाइम मिलेगा पूरा, तो अज मैं लगता तुहानू भी पूरा टाइम मिलेगा घर बैठे दर्शकों कॉल करके जी आप विशा रखा उत्ते गलबात कर सकते हो। फिलहाल ब्रेक लेने देखते रहो जस पंजाबी। ब्रेक तो बाद हाजिर हाँ जी, तो नाल दी नाल चलते हैं दूजे कैमरे वाल, तो नाल दी नाल फोन वाल, फोन वाल तां चलते हैं क्योंकि उस फोन के उपर अर्जन सिंह अंजान जी साडे नाल फोन लाइन पर जुड़े हुए ने। और गलबात अगर अंजान साहब की गल करिए मेरे ख्याल किसी को दसन की लोड़ नहीं, सारे दर्शक परिपा जानते हैं कि हर तरह का ज्ञान उन्होंने कोल हैगा, चाहे वह इतिहास की गल हो, चाहे इतिहास की हो, चाहे सभ्याचार की हो, चाहे कोई पिंडा की गल हो। सो अज जानते हैं एक असी पिछले हफ्ते बुधवार किया विशा उ अगे मेरे ख्याल अज तोड़ लाँगे असी कि पिंड दी पंचायतों बारे गलबात की, पंचायतों के फैसलों बारे गलबात की, उदन कॉल भी काफ़ी सी, तो उदन अंजान साहब नाल गल नहीं हुई सी। अंजान साहब के बारे मतलब जी गलबात सी
ਉਹ ਇਹ ਸੀਗੀ ਕਿ ਉਹਨਾਂ ਦੇ ਤਜਰਬੇ ਕੀ ਨੇ, ਕਿਉਂਕਿ ਉਹ ਵੀ ਪਿੰਡ ਦੇ ਸਰਪੰਚ ਰਹੇ ਨੇ ਔਰ ਉਹਨਾਂ ਨੇ ਫੈਸਲੇ ਜਿਹੜੇ ਆ ਉਹਨਾਂ ਨੇ ਦੱਸਿਆ ਮੈਨੂੰ ਪਹਿਲਾਂ, ਹੁਣ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਅਦਾਲਤਾਂ ਦੇ ਫੈਸਲੇ ਵੀ ਉਹਨਾਂ ਨੇ ਪਿੰਡਾਂ ਦੇ ਵਿੱਚ ਕਰਾਏ ਨੇ, ਕਿਵੇਂ ਕਰਵਾਏ ਨੇ ਉਹ ਜਾਣਾਂਗੇ, ਪਹਿਲਾਂ ਇਹਨਾਂ ਕੋਲੋਂ ਫਿਰ ਤੁਹਾਡੇ ਕੋਲੋਂ। ਜੀ ਅੰਜਾਨ ਸਾਹਿਬ ਪੈਰੀ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਧੰਨਵਾਦ ਜੀ, ਧੰਨਵਾਦ ਜੀ। ਹੋਰ ਠੀਕ ਆ, ਪਹਿਲਾਂ ਸਿਹਤਾਂ ਸਾਰਾ ਕੁਛ, ਮਾਹੌਲ ਆਲਾ ਦੁਆਲਾ, ਮੌਸਮ? ਨਿਰੰਕਾਰ ਦੀ ਕਿਰਪਾ ਜੋ ਉਹਨੂੰ ਪਾਉਂਦਾ ਵਾ ਉਸ ਸਮੇਂ ਨੂੰ ਨਮਸਕਾਰ ਹੈ ਜੇ ਚੜ੍ਹਦੀ ਕਲਾ 'ਚ। ਜੀ ਜੀ ਬਿਲਕੁਲ ਬਿਲਕੁਲ, ਚਲੋ ਜੀ ਪਰਮਾਤਮਾ ਭਲੀ ਕਰੇ ਸਭ ਜਗ੍ਹਾ। ਉਹ ਇਸ ਸਮੇਂ ਨੂੰ ਨਮਸਕਾਰ ਕਰਕੇ ਉਹ ਅਰਦਾਸ ਕਰਦੇ ਹਾਂ ਦਾਤਾ ਭਲੀ ਬਖਸ਼ੇ ਸਾਰਿਆਂ ਨੂੰ ਜੀ, ਅਤੇ ਆਪਦੇ ਵੱਲੋਂ ਫਤਿਹ ਅਰਜਿਆ ਜੀ ਸਾਰੀ ਸੰਗਤ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਦੂਸਰਾ, ਤੁਸੀਂ ਸਭ ਤੋਂ ਪਹਿਲਾਂ ਬੇਨਤੀ ਕੀਤੀ ਜੀ, ਮਾਨਯੋਗ ਭੈਣ ਦਰਸ਼ਨਾ ਜੀ ਆ ਗਏ ਆ, ਹਾਂਜੀ ਖੁਸ਼ੀ ਹੋਈ ਚੜ੍ਹਦੀ ਕਲਾ 'ਚ ਰਹਿਣ ਜੀ ਆਇਆਂ ਨੂੰ ਪਰਿਵਾਰ 'ਚ ਆਇਆ। ਜੀ ਜੀ ਬਿਲਕੁਲ, ਬਹੁਤ ਔਖਾ ਸੀ, ਮੇਰੇ ਖਿਆਲ ਉਹ ਗਏ ਵੀ, ਉਹਨਾਂ ਨੂੰ ਚਾਰ ਮਹੀਨੇ ਤੋਂ ਉੱਪਰ ਹੋ ਗਏ ਸੀ ਉੱਥੇ, ਪਰ ਵੀ ਤਾਂ ਗਏ ਹੋਏ। ਹਾਂਜੀ ਜੀ ਜੀ, ਚਲੋ ਧੰਨਵਾਦ, ਪਰਿਵਾਰ 'ਚ ਆਇਆ ਜੀ ਆਇਆਂ ਨੂੰ ਜੀ। ਬਾਕੀ ਅਸੀਂ ਧਾਰਮਿਕ ਨਹੀਂ ਤੁਹਾਡੀਆਂ ਕਰ ਉੱਧਰ ਤੁਸੀਂ ਪਹਿਲਾਂ ਇੱਕ ਪਿੰਡ ਪੰਚਾਇਤ ਆਮ ਪਿੰਡ ਦੀ ਹੁੰਦੀ, ਉਹ ਸਹਿ ਸੁਭਾਅ ਹੁੰਦੇ ਆਉਂਦੇ। ਹਾਂਜੀ, ਜਦੋਂ ਫਿਰ ਜ਼ਿਆਦਾ ਵੱਧ ਕੇ ਤੇ ਇਹ ਪੰਚਾਇਤਾਂ ਫਿਰ ਮੁੜ ਕੇ ਆਮ ਪੰਚਾਇਤ ਜਿਹੜੀ ਆਮ ਅਜਲਾਸ ਦਾ ਫੈਸਲਾ ਹੁੰਦਾ ਸੀ, ਇੱਕ ਉਹ ਤੇ ਇੱਕ ਸਾਲਸਨਾਮਾ ਹੁੰਦਾ ਸੀ। ਸਾਲਸਨਾਮਾ ਉਹ ਕੀ ਹੁੰਦਾ ਸੀਗਾ ਜੀ? ਉਹ ਬੰਦੇ ਕਹਿਣ ਲੱਗੇ ਵੀ ਤੂੰ ਕਿਹੜਾ ਬੰਦਾ ਦੇਣਾ, ਵੀ ਇਹ ਮੇਰੀ ਗੱਲ ਕਰੂ, ਤੇ ਤੈਂ ਕਿਹੜਾ ਦੇਣਾ ਤੇ ਮੈਂ ਕਿਹੜਾ ਦੇਣਾ, ਉਹ ਪੰਜ ਸੱਤ ਬੰਦੇ ਕਰਕੇ ਇੱਕ ਉਹਨਾਂ ਨੂੰ ਕਹਿੰਦੇ। ਠੀਕ ਹੈ, ਇੱਕ ਇੱਕ ਬੰਦਾ ਮੂਹਰੇ ਕਰਦੇ ਸੀ ਦੋਨੋਂ ਪਾਰਟੀਆਂ। ਹਾਂ, ਤੇ ਉਹਨਾਂ ਨੇ ਬੈਠ ਕੇ ਫੈਸਲਾ ਦੇਣਾ ਹੁੰਦਾ ਸੀ ਜੀ। ਇਹਨਾਂ ਦੋਵਾਂ ਦੇ ਫੈਸਲੇ ਆਮ ਅਜਲਾਸ ਤੇ ਸਾਲਸਨਾਮੇ ਦਾ ਫੈਸਲੇ ਨੂੰ ਅਦਾਲਤਾਂ ਜੱਜ ਵੀ ਸੈਸ਼ਨ ਜੱਜ ਤੱਕ ਮੌਕੇ ਦੀ ਅਦਾਲਤ ਮੰਨਦੀਆਂ ਸੀ ਜੀ। ਤੇ ਇਹ ਫੈਸਲੇ ਬਹੁਤ ਉਦੋਂ ਸਿਰੇ ਚੜ੍ਹੇ ਤੇ ਇਹਨਾਂ 'ਚ ਕਾਫੀ ਦਾਤੇ ਨੇ ਹਿੱਸਾ ਵੀ ਦਵਾਇਆ ਜੀ ਜੀ। ਤੇ ਜਿਹੜੀਆਂ ਪੇਂਡੂ ਪੰਚਾਇਤਾਂ ਹੁੰਦੀਆਂ ਸੀ ਇਹ ਹੋਰ ਛੇਤੇ ਪਦਾਂ ਨੂੰ ਲੈ ਕੇ, ਬਾਕੀ ਹਰਜਾਨਾ ਇੱਕ ਹੁੰਦਾ ਸੀ ਅਤੇ ਇੱਕ ਜੁਰਮਾਨਾ ਜੀ। ਹਰਜਾਨਾ ਤਾਂ ਭਾਵੇਂ ਹਜ਼ਾਰ ਕਰ ਦਿਓ, ਹਰਜਾਨਾ ਹੁੰਦਾ ਸੀ ਅਤੇ ਜਿਹੜਾ ਸਰਪੰਚ ਪੰਚਾਇਤ ਜੇ ਜੁਰਮਾਨਾ ਕਰੇ ਉਹ 50 ਰੁਪਈਏ ਹੁੰਦਾ ਸੀ। ਇਹ ਹਰਜਾਨੇ ਅਤੇ ਜੁਰਮਾਨੇ ਵਿੱਚ ਕੀ ਫਰਕ ਹੈ ਜੀ? ਹਰਜਾਨਾ ਇੱਕ ਖੁੱਲ੍ਹਾ ਹੀ ਹੁੰਦਾ ਵੀ ਇੰਨੀ ਇਹਨੂੰ ਜਿੱਦਾਂ ਕਿ ਨਮੋਸ਼ੀ ਪਾ ਦਿਓ, ਜੁਰਮਾਨਾ ਇੱਕ ਸਜ਼ਾ ਸੀਗੀ। ਅੱਛਾ ਜੀ, ਵਾਹ ਜੀ। ਜਿਹਨੂੰ ਜੁਰਮਾਨਾ ਹੁਣ ਉਹ ਅਦਾਲਤ 'ਚ ਪੇਸ਼ ਹੋ ਜਾਏ ਤਾਂ ਉਹਨੂੰ ਸਜ਼ਾ ਮੰਨਿਆ ਜਾਂਦਾ ਸੀ। ਅੱਛਾ ਜੀ, ਤੇ ਉਹ ਸਰਪੰਚ ਘਰ ਵੀ 50 ਰੁਪਈਏ ਸਕਦਾ ਸੀ, ਜੇ 51 ਕਰਦੇ ਸੀ ਟੁੱਟ ਜਾਂਦਾ ਸੀ ਜੀ, ਜੇ 50 ਕਰੇ ਵੀ ਨਹੀਂ ਟੁੱਟਦਾ। ਅੱਛਾ ਜੀ, ਹਾਂਜੀ, ਕੀ ਬਾਤ ਹੈ। ਇਹ ਸੀਗੇ ਇੱਦਾਂ ਦੇ ਫੈਸਲੇ, ਅਤੇ ਬਾਕੀ ਜਿਹਨਾਂ ਦੇ ਫੈਸਲੇ ਚੰਗੇ ਬੋਲ ਬਾਣੀ ਸਮਝੀ ਜਾਵੇ ਤੇ ਉਹਨਾਂ ਨੂੰ ਅਦਾਲਤ 'ਚ ਵੀ ਮਾਣ ਮਿਲਣ ਲੱਗ ਜਾਂਦਾ ਸੀ ਜੀ। ਅਸੀਂ ਇੱਕ ਵਾਰੀ ਇੰਗਲੈਂਡ ਚਲੇ ਗਏ, ਮੇਰੇ ਆਉਣ ਤੋਂ ਬਾਅਦ ਪਿੰਡ ਦੇ ਦੋ ਪੈ ਕੇਸ ਅਦਾਲਤ 'ਚ ਚਲੇ ਗਏ ਨਕੋਦਰ। ਹਾਂਜੀ, ਮੈਂ ਆ ਗਿਆ ਤੇ ਉਹ ਹਫ਼ਤੇ ਕੁ ਬਾਅਦ ਹੀ ਉਹ ਕੇਸ ਆ ਗਏ, ਤੇ ਉਹ ਕੇਸ ਦਾ ਇੱਕ ਤਾਂ ਅਗਾਹ ਵੀ ਮੈਂ ਸੀ। ਚਲੇ ਗਏ ਅਦਾਲਤ 'ਚ ਜੀ, ਜੋ ਅਦਾਲਤ 'ਚ ਹੋਏ ਤੇ ਮਜਿਸਟਰ ਪਦ ਵਕੀਲ ਅਰਜਨ ਸਿੰਘ, ਮੈਂ ਕਿਹਾ ਜੀ ਸਰ ਜੀ, ਕਹਿੰਦੇ ਤੁਸੀਂ ਅਗਾਹ ਆ, ਮੈਂ ਕਿਹਾ ਸਰ, ਫਿਰ ਕਹਿੰਦੇ ਕਟਹਿਰੇ 'ਚ ਆਓ, ਮੈਂ ਕਿਹਾ ਸਰ ਮੈਂ ਇੱਕ ਬੇਨਤੀ ਕਰਨੀ ਆ ਕਟਹਿਰੇ 'ਚ ਆਉਣ ਤੋਂ ਪਹਿਲਾਂ। ਕਹਿੰਦੇ ਦੱਸੋ, ਮੈਂ ਕਿਹਾ ਵੀ ਮੈਂ ਆਪ ਨੂੰ ਸਿਫਾਰਿਸ਼ ਕਰਦਾ ਵੀ ਇਹ ਕੇਸ ਮੈਨੂੰ ਆਪ 'ਚ ਜ਼ਿੰਮੇਵਾਰੀ ਮੈਂ ਆਪਦੀ 'ਤੇ ਲੈਂਦਾ ਹਾਂ, ਮੈਂ ਇਹ ਤੁਹਾਡੇ ਕੋਲ ਫੈਸਲਾ ਕਰਾ ਕੇ ਤੇ ਫਿਰ ਪੇਸ਼ ਕਰੂੰਗਾ। ਅੱਛਾ, ਉਹ ਕਹਿੰਦੇ ਤੂੰ ਅਗਾਹੀ ਦਿਓ, ਫੈਸਲਾ ਕਰਾ ਦਿਓ। ਮੈਂ ਕਿਹਾ ਸਾਹਿਬ ਜਦੋਂ ਅਗਾਹੀ ਹੋ ਗਈ ਫਿਰ
ਫੈਸਲੇ ਨਹੀਂ ਹੁੰਦੇ ਹੁੰਦੇ ਜੀ ਕਹਿੰਦਾ ਫਿਰ ਜੇ ਨਾ ਤੁਸੀਂ ਕਰਾਇਆ ਸਾਡੀਆਂ ਤੱਕਣੀਆਂ ਸਾਨੂੰ ਫਿਰ ਮੁੜ ਕੇ ਕੱਢਣੀਆਂ ਪੈਣਗੀਆਂ ਮੈਂ ਕਿਹਾ ਮੈਂ ਅਦਾਲਤ ਦਾ ਜ਼ਿੰਮੇਵਾਰ ਵਾਂ ਜੇ ਨਾ ਫੈਸਲਾ ਮੈਂ ਚੁਕਾਵਾਂ ਲਿਜਾ ਕੇ ਤੇ ਦੋਸ਼ੀ ਮੈਨੂੰ ਮੰਨਿਓ ਅੱਛਾ ਜੀ ਮੈਨੂੰ ਹੁਕਮ ਚੰਦ ਮਜਿਸਟਰੇਟ ਸੀਗਾ ਮੈਨੂੰ ਉਹਨੇ ਕੇਸ ਵਾਪਸ ਕਰਤਾ ਅੱਛਾ ਜੀ ਮੈਂ ਪਿੰਡ ਲਿਜਾ ਕੇ ਉਹਨਾਂ ਬੰਦਿਆਂ ਨੂੰ ਬਹਾਲ ਕੇ ਰਾਜ਼ੀਨਾਮਾ ਕਰਾ ਕੇ ਅਗਲੇ ਹਫ਼ਤੇ 'ਚ ਪੇਸ਼ ਕਰਤਾ ਅੱਛਾ ਉਸੇ 'ਚ ਦੂਜਾ ਕੇਸ ਆ ਗਿਆ ਮੈਂ ਕਿਹਾ ਜੀ ਆਹ ਦੂਜਾ ਕੇਸ ਜਿਹੜਾ ਇਹ ਮੈਨੂੰ ਦੇ ਦੇ ਵੀ ਜਦੋਂ ਪਹਿਲਾਂ ਕਰਤਾ ਉਹਨੇ ਦੂਜਾ ਵੀ ਮੈਨੂੰ ਦੇ ਦਿੱਤਾ ਅੱਛਾ ਜੀ ਦੂਸਰੇ ਹਫ਼ਤੇ ਮੈਂ ਉਹ ਰਾਜ਼ੀਨਾਮਾ ਕਰਾ ਕੇ ਉਹਦੇ ਐਪਲੀਕੇਸ਼ਨ ਦੇ ਜਾ ਕੇ ਅਤੇ ਵਕੀਲਾਂ ਨੂੰ ਫੀਸਾਂ ਦੇ ਕੇ ਰਾਜ਼ੀ ਖੁਸ਼ੀ ਕਰਤੇ ਅੱਛਾ ਜੀ ਇਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਆ ਇੱਕ ਸਾਡੇ ਲਾਗੇ ਪਿੰਡ ਰੂਪਿਆਲ ਬੜਾ ਮਸ਼ਹੂਰ ਬੰਦੇ ਬੜੇ ਹੁਸ਼ਿਆਰ ਇੱਥੋਂ ਦੇ ਬੜੇ ਸਿਆਣੇ ਸਾਡੀਆਂ ਸਾਂਝਾਂ ਉਹਨਾਂ ਰਿਸ਼ਤੇਦਾਰੀਆਂ ਜਿੰਨੇ ਵੀ ਜੀ ਜੀ ਇੱਥੋਂ ਦਾ ਕੇਸ ਇੱਕ ਇਹਨਾਂ ਕੋਲ ਚਲੇ ਗਿਆ ਜਿਹਨਾਂ ਕੇਸ ਚਲੇ ਗਿਆ ਅਤੇ ਉਹ ਇੱਕ ਪਲਾਟ ਦਾ ਹੀ ਇੱਕ ਗਰੀਬ ਪਾਲਟੀ ਸੀ ਇੱਕ ਤਗੜੀ ਸੀਗੀ ਹੁਣ ਤਗੜੇ ਪੇਸ਼ ਨਾ ਜਾਣ ਜਿਹੜੇ ਤਗੜੇ ਉਹਨਾਂ ਦੇ ਤਾਂ ਵਕੀਲ ਵੀ ਆਪਦੇ ਸੀਗੇ ਸਿਫਾਰਿਸ਼ਾਂ ਦੋ ਬੰਦਿਆਂ ਤੋਂ ਜ਼ਿਆਦੀਆਂ ਪੈਣ ਲੱਗ ਗਈਆਂ ਅਤੇ ਇਹ ਕਹਿੰਦਾ ਵੀ ਮਜਿਸਟਰੇਟ ਕਹਿੰਦਾ ਵੀ ਮੈਂ ਫੈਸਲਾ ਤੁਹਾਡਾ ਨਹੀਂ ਦੇਣਾ ਤੁਹਾਡੀ ਮੈਂ ਕਹਿੰਦਾ ਸਿਫਾਰਿਸ਼ਾਂ ਨੇ ਮੈਨੂੰ ਸੁੱਕਣੇ ਪਾਇਆ ਪੰਜਾਬੀ 'ਚ ਬੋਲਦਾ ਸੀ ਅਤੇ ਉਹ ਕਹਿੰਦੇ ਫਿਰ ਵਕੀਲਾਂ ਨੂੰ ਕਹਿੰਦਾ ਵੀ ਤੁਸੀਂ ਨਾਂ ਦੱਸੋ ਉਹਨਾਂ ਫਿਰ ਤਿੰਨ ਨਾਂ ਦਿੱਤੇ ਇਹਨਾਂ ਨੂੰ ਸੀਚੇਵਾਲ ਮਲਸੀਆਂ ਅਤੇ ਕਾਂਗੜਾ ਇਹਨਾਂ ਪਿੰਡਾਂ ਨੂੰ ਤੁਸੀਂ ਜਾਣਦੇ ਆ ਹਾਂਜੀ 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 ਸਾਡੇ ਨੇੜੇ ਇੱਥੇ ਆਪਣੇ ਅਤੇ ਦੂਜੀ ਪਾਰਟੀ ਜਿਹੜੀ ਕਮਜ਼ੋਰ ਸੀ ਉਹਨੇ ਸ਼ੇਰ ਉਹ ਕਹਿੰਦੇ ਵੀ ਇਹ ਤਾਂ ਸਾਰੇ ਇਹਨਾਂ ਦੇ ਸਿਆਸੀ ਬੰਦੇ ਉੱਥੇ ਸਾਡੀ ਕਦੋਂ ਇਹਨਾਂ ਪੇਸ਼ ਜਾਣ ਦੇਣੀ ਆ ਸਾਨੂੰ ਤੁਸੀਂ ਨਹੀਂ ਆਉਂਦੇ ਹੋ ਜਦੋਂ ਕੋਈ ਨਾ ਆਇਆ ਤੇ ਇਹ ਮਜਿਸਟਰੇਟ ਆਪ ਕਹਿੰਦਾ ਵੀ ਮੈਂ ਫਿਰ ਆਪਦੀ ਮਰਜ਼ੀ ਨਾਲ ਤੇ ਕੇਸ ਭੇਜ ਦਿਆਂ ਥੱਲੇ ਕਹਿੰਦੇ ਵੀ ਭੇਜ ਦਿਓ ਫਿਰ ਪਰ ਦੱਸਣਾ ਤਾਂ ਪਊਗਾ ਹੀ ਜੀ ਉਹਨੇ ਪਿੰਡ ਸਾਡੇ ਦਾ ਨਾਂ ਲਿਆ ਕਹਿੰਦਾ ਪਿੰਡ ਛੋਟਾ ਜਿਹਾ ਤੁਹਾਡੇ ਹੀ ਏਰੀਏ 'ਚ ਆ ਕਾਸੂਪੁਰ ਮੈਂ ਉਹਦੇ ਕੋਲ ਪੈ ਅਤੇ ਉਹ ਫਿਰ ਜਿਹੜੇ ਵੱਡੀ ਪਾਲਟੀ ਸੀ ਉਹ ਕਹਿੰਦੇ ਵੀ ਉਹ ਵੀ ਤਾਂ ਸਾਡੇ ਹੀ ਬੰਦੇ ਉੱਥੇ ਰਿਸ਼ਤੇਦਾਰ ਵੀ ਆ ਸਾਡੇ ਭਾਈਚਾਰੇ ਵੀ ਆ ਹਾਂਜੀ ਹਾਂਜੀ ਪਰ ਸਾਡੀ ਪੰਚਾਇਤ 'ਤੇ ਉਹਨਾਂ ਨੂੰ ਸੂਟ 'ਤੇ ਜਿਹੜੇ ਗਰੀਬ ਸੀ ਇਹਨਾਂ ਇੰਨਾ ਭਰੋਸਾ ਉਹ ਕਹਿਣ ਲੱਗੇ ਭਾਵੇਂ ਇਹਨਾਂ ਦੇ ਰਿਸ਼ਤੇਦਾਰ ਆ ਭਾਵੇਂ ਕੁਝ ਵੀ ਆ ਤੁਸੀਂ ਕੇਸ ਉੱਥੇ ਭੇਜ ਦਿਓ ਸਾਨੂੰ ਭਰੋਸਾ ਵੀ ਉੱਥੋਂ ਤੁਹਾਨੂੰ ਨਿਆਂ ਹੀ ਮਿਲੂਗਾ ਜੀ ਜੀ ਅੱਛਾ ਕਿਆ ਬਾਤ ਹੈ ਹੈਰਾਨਗੀ ਸੀ ਵੀ ਉਹਨੇ ਉੱਥੋਂ ਕੇਸ ਸਾਡੇ ਕੋਲ ਭੇਜਿਆ ਅਤੇ ਇਹ ਕੇਸ ਫਿਰ ਸਾਡੇ ਕੋਲੋਂ ਫਾਇਲ ਹੋ ਕੇ ਜਾ ਚੁੱਕਿਆ ਅਤੇ ਮਜਿਸਟਰ ਨੇ ਮੰਨਿਆ ਅਤੇ ਦੂਜੀ ਪਾਲਟੀ ਨੇ ਵੀ ਮੰਨਿਆ ਕਿਆ ਬਾਤ ਹੈ ਇਹ ਹੁੰਦਾ ਜੀ ਅਸਲ ਦੇ ਵਿੱਚ ਸਹੀ ਨਿਆਂ ਜਿਹੜਾ ਹੈਗਾ ਤਾਂ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਸੇ ਦਾ ਪੱਖ ਨਹੀਂ ਲੈਣਾ ਨਿਰਪੱਖ ਗੱਲ ਕਰਨੀ ਆ ਅਤੇ ਫਿਰ ਤਾਂ ਫਿਰ ਠੀਕ ਹੈ ਜੀ ਅਤੇ ਦੂਸਰੀ ਗੱਲ ਸੀਗੀ ਵੀ ਤਕਰੀਬਨ ਮੈਨੂੰ ਇਹ ਨਹੀਂ ਪਤਾ ਵੀ ਇੱਕ ਪਾਲਟੀ 'ਚ ਇੱਕ ਬੰਦੇ ਤਾਂ ਸਾਰੇ ਜਾਂਦੇ ਰਹੇ ਮੈਨੂੰ ਇਹ ਨਹੀਂ ਪਤਾ ਵੀ ਮੈਨੂੰ ਕਿੰਨੀਆਂ ਪਾਲਟੀਆਂ 'ਚ ਦੋਵਾਂ ਪੱਖਾਂ ਤੋਂ ਸੱਦਣ ਆਏ ਅੱਛਾ ਕਿਆ ਬਾਤ ਹੈ ਜੀ ਅਤੇ ਦੋਵਾਂ ਪਾਲਟੀਆਂ 'ਤੇ ਪੈ ਗਏ ਜਦੋਂ ਅਸੀਂ ਜਾਂਦੇ ਸੀ ਉਦੋਂ ਫਿਰ ਬੰਦੇ ਉਹ ਜਿਹੇ ਅਸੀਂ ਖਤਰੇ ਵਾਲੇ ਵੀ ਹੁੰਦੇ ਸੀ ਵੀ ਜੀ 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 ਅਤੇ ਜਾ ਕੇ ਫਿਰ ਪਹਿਲਾਂ ਸੁਣ ਕੇ ਅਤੇ ਫਿਰ ਉਹਨਾਂ ਨੂੰ ਕਹੀਦਾ ਵੀ ਉਹ ਫਤਿਹ ਬੁਲਾ ਕੇ ਕਹੀਦਾ ਤੁਹਾਡੇ ਸੱਦੇ 'ਤੇ ਆਏ ਹਾਂ ਅਤੇ ਤੁਹਾਡੇ ਕੋਲੋਂ ਜੇ ਇਜਾਜ਼ਤ ਆ ਤਾਂ ਗੱਲ ਸ਼ੁਰੂ ਕਰਦੇ ਹਾਂ ਜੇ ਤੁਸੀਂ ਮੰਨ ਲਈ ਤਾਂ ਅਸੀਂ ਇਹ ਧਾਰ 'ਤੇ ਆਏ ਵੀ ਇੱਕ ਚੀਜ਼ ਤੁਹਾਡੇ ਕੋਲ ਲੈ ਜਾਵਾਂਗੇ ਅਤੇ ਇੱਕ ਤੁਹਾਨੂੰ ਦੇ ਜਾਵਾਂਗੇ ਅੱਛਾ ਜੀ ਵੀ ਉਹ ਕਿਹੜੀ ਲੈ ਜਾਊਗੇ ਅਤੇ ਉਹ ਕਿਹੜੀ ਦੇ ਜਾਊਗੇ ਵੀਰੇ ਉਹ ਲੈ ਕੇ ਜਾਵਾਂਗੇ ਤੁਹਾਡੀ ਕਲੇ ਮਕਾ ਕੇ ਤੁਹਾਨੂੰ ਪਿਆਰ ਦੇ ਜਾਵਾਂਗੇ ਕਲੇ ਆਪਦੇ ਕੋਲ ਲੈ ਜਾਵਾਂਗੇ ਕਿਆ ਬਾਤ ਹੈ ਜੀ ਅਤੇ ਜੇ ਤੁਸੀਂ ਸਾਡੇ ਪਿਆਰ 'ਚ ਨਾ ਸਹਿਮਤ ਆ ਤੁਹਾਨੂੰ ਸਾਡੀਆਂ ਗੱਲਾਂ ਨਾ ਚੰਗੀਆਂ ਲੱਗੀਆਂ ਅਤੇ ਲੜਨ ਦੀ ਨਹੀਂ ਲੋੜ ਹੱਥ ਖੜਾ ਕਰ ਦਿਓ ਜਿੱਦਾਂ ਪਿਆਰ ਨੇ ਅਸੀਂ ਚੁੱਪ ਕਰਕੇ ਚੱਲ ਜਾਵਾਂਗੇ ਅੱਛਾ ਜੀ ਅਤੇ ਤੀਜੀ ਗੱਲ ਇਹ ਹੈਗੀ ਆ ਜੀ ਜੇ ਕੋਈ ਥਾਣਿਆਂ ਥੂਣਿਆਂ ਦੇ ਪੈਸੇ ਦੇਣੇ ਉਹ ਨਹੀਂ ਅਸੀਂ ਕਰਨੇ ਅੱਛਾ ਬਾਕੀ ਅਸੀਂ ਸਭ ਕੁਝ ਕਰਾਂਗੇ ਜਿੱਦਾਂ ਤੁਹਾਨੂੰ ਦੱਸਿਆ ਅਤੇ ਫਿਰ ਇਸ ਫਿਰ ਗੱਲਬਾਤ ਸ਼ੁਰੂ ਹੁੰਦੀ ਸੀ ਜੀ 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 ਫਿਰ
ਇਹ ਗੱਲ ਇੱਕ ਵਾਰ ਫਿਰ ਇਸ ਤੋਂ ਗੱਲ ਜਿਹੜੀ ਪੰਚਾਇਤਾਂ ਤੋਂ ਅੱਗੇ ਆਣ ਕੇ ਜਿੱਦਾਂ ਤੇ ਜੁਰਮਾਨਿਆਂ ਤੋਂ ਬਾਕੀ ਇੱਕ ਗੱਲ ਹੋਰ ਬੜੀ ਦੁੱਖਦਾਈ ਹੁੰਦੀ ਸੀ ਜੱਗੀ ਜੀ ਜੀ ਉਹ ਇਹ ਸੀਗੀ ਜਿਹੜੀ ਕਿਸੇ ਕਾਨੂੰਨ ਚ ਵਲ ਚ ਗਿਣਦਿਆਂ ਸ਼ਹਿਰੋਂ ਨੂੰ ਵੀ ਆਉਂਦੀ ਸੀ ਤੇ ਜਾਨ ਵੀ ਨਹੀਂ ਛੁੱਟਦੀ ਅੱਛਾ ਜੀ ਉਹ ਸੀ ਲੜਕੇ ਜਦੋਂ ਲੜਕੀਆਂ ਮੁਟਿਆਰ ਵਿਆਹੇ ਜਾਂਦੇ ਆ ਜਮੋ ਜਿੱਦਾਂ ਤੁਸੀਂ ਦੱਸ ਦਿਆ ਸਟੇਕ ਇੱਦਾਂ ਨਹੀਂ ਨਾ ਗੱਲ ਉਦੋਂ ਹੁੰਦੀ ਮੁਟਿਆਰ ਬੱਚੇ ਉਹਦੇ ਵਿਆਹੁਣ ਯੋਗ ਵਿਆਹੇ ਗਏ ਉਹ ਦੇਹ ਭਾਲਕ ਨਾਲ ਸਾਹਮਣੇ ਵਿਆਹੇ ਗਏ ਤੇ ਬੱਚੇ ਜਦੋਂ ਵਸਣ ਲੱਗਦੇ ਉਦੋਂ ਪਤਾ ਲੱਗਦਾ ਜੀ ਲੜਕੇ ਜਿਹੜੇ ਮਰਦਾਵੀ ਤਾਕਤ ਤੋਂ ਫੇਲ ਹੋ ਜਾਂਦੇ ਸੀ ਉਹ ਨਾ ਤੇ ਲੜਕਾ ਦੱਸਣ ਜੋਗਾ ਤੇ ਨਾ ਲੜਕੀ ਇਹ ਗੱਲ ਬੜੀ ਝਮੇਲੇ ਦੀ ਬਣਦੀ ਸੀ ਜੀ ਇਸ ਕੇਸ ਨੇ ਬਹੁਤ ਲੜਕੀਆਂ ਨੂੰ ਤੇ ਬੰਦਿਆਂ ਨੂੰ ਤੇ ਪੰਚਾਇਤਾਂ ਨੂੰ ਵੀ ਖਰਾਬ ਕੀਤਾ ਅੱਛਾ ਜੀ ਇੱਕ ਪੰਚਾਇਤ ਸਾਡੇ ਕੋਲ ਸਾਡੇ ਫੈਸਲਿਆਂ ਨੂੰ ਦੇਖ ਕੇ ਨਕੋਦਰੋਂ ਅੱਗੇ ਪਿੰਡ ਇੱਕ ਵਿੰਡਲ ਸੀ ਉੱਥੋਂ ਦੀ ਲੜਕੀ ਸਾਡੇ ਪਿੰਡ ਸੀ ਉਹਦੀ ਭਤੀਜੀ ਸੀ ਵਿਆਹੀ ਸੁਲਤਾਨਪੁਰ ਮਾਛੀ ਜੋਗੇ ਜੀ ਜੀ ਜਦੋਂ ਉੱਥੇ ਵਿਆਹੀ ਸੀ ਤੇ ਉਹਨਾਂ ਦੀਆਂ ਕਈ ਪੰਚਾਇਤਾਂ ਪੰਜ ਸਾਲ ਹੋ ਗਏ ਲੜਕੀ ਤਿੰਨ ਵਾਰੀ ਜਾਏ ਪੈਣ ਦੀ ਕੋਰਸ ਨੀ ਪੂਰਾ ਹੋਇਆ ਕੋਰਸ ਮੁੰਡੇ ਰਾਜੀ ਹੋ ਜਾਣਾ ਵਾ ਤੇ ਲੜਕੀ ਨੂੰ ਕਰਦੇ ਉਹ ਕਹਿੰਦੇ ਤਿੰਨ ਵਾਰੀ ਲੜਕੇ ਕੋਰਸ ਤੁਹਾਡਾ ਕਿੱਦਣ ਪੂਰਾ ਹੋਊਗਾ ਜੀ ਆਪਾਂ ਨੂੰ ਥੋੜ੍ਹਾ ਸ਼ੋਰਟ ਚ ਰੱਖਣਾ ਪੈਣਾ ਜਾਨ ਸਾਹਿਬ ਆਪਾਂ ਟਾਈਮ ਕਾਫੀ ਅੱਗੇ ਨਿਕਲ ਗਏ ਬ੍ਰੇਕ ਤੋਂ ਫਿਰ ਕੀ ਉੱਥੇ ਗਿਆ ਜੀ ਮੁੱਖ ਦੀ ਗੱਲ ਇਹ ਹੋਈ ਵੀ ਉਹ ਜਦੋਂ ਉੱਥੇ ਗਏ ਤੇ ਉਹ ਕਹਿੰਦੇ ਦਵਾਈ ਖਾਂਦੇ ਅਸੀਂ ਕਿਹਾ ਵੀ ਅਸੀਂ ਦਵਾਈਆਂ ਬਹੁਤੀਆਂ ਜਾਣਦੇ ਨੀ ਅਸੀਂ ਡਾਕਟਰ ਆਪਦਾ ਕੋਲ ਲੈ ਕੇ ਆਏ ਹਾਂ ਉਹ ਕਹਿੰਦੇ ਤੁਸੀਂ ਕਿੱਦਾਂ ਲੈ ਕੇ ਆਏ ਅਸੀਂ ਕਿਹਾ ਤੁਹਾਡੀ ਸਾਰੀਆਂ ਪੰਜ ਚਾਰ ਪੰਜ ਸਾਲ ਪੰਚਾਇਤਾਂ ਹੁੰਦੀਆਂ ਕੇਸ ਵਿੱਚ ਮਹੀਲਾ ਨਾ ਸ਼ਰਮਾ ਹਜ਼ਾਰ ਦਾ ਜੀ ਆਹ ਮੁੰਡਾ ਤੁਹਾਡਾ ਅਸੀਂ ਲੜਕੀ ਨਾਲ ਲੈ ਕੇ ਇਹਨੂੰ ਕਿ ਆਪਦੇ ਘਰੇ ਲੈ ਜਾਵੇ ਦੋ ਘੰਟਿਆਂ ਬਾਅਦ ਆਣ ਕੇ ਆਪੇ ਤੇ ਲੜਕੀ ਵੀ ਮੈਂ ਵਸਣਾ ਕਿ ਨਹੀਂ ਜਾ ਆਪੇ ਦੱਸ ਦੋ ਮੁੰਡਾ ਉਹਨੂੰ ਕਿਹਾ ਜਾ ਕਾਕਾ ਲੜਕਾ ਤੇਰੀ ਵਿਆਹ ਦੇਣ ਲੈ ਜਾ ਜੀ ਬੈਠਾ ਹੀ ਮੰਨ ਗਿਆ ਕਹਿੰਦਾ ਮੈਂ ਲੜਕੀ ਦੇ ਕਾਬਲ ਨਹੀਂ ਤੇ ਮੈਂ ਝਮੇਲਾ ਕਾਹਦਾ ਪਾਇਆ ਹੋਇਆ ਜੀ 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 ਮਤਲਬ ਇਹ ਫੈਸਲੇ ਕਰਾਉਣ 'ਤੇ ਸਾਰਾ ਹੁੰਦਾ ਡਿਪੈਂਡ ਕਰਦਾ ਅਤੇ ਜੀ ਬਹੁਤ ਧੰਨਵਾਦ ਜੀ ਤੁਹਾਡਾ ਅਣਜਾਣ ਸਾਹਿਬ ਧੰਨਵਾਦ ਆਪਦਾ ਜੀ ਜੀ ਅਤੇ ਇਹ ਟਾਈਮ ਤੁਹਾਡਾ ਐਵੇਂ ਅੱਜ ਬਹੁਤਾ ਵਧੀਆ ਨਹੀਂ ਸੀ ਨਹੀਂ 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 ਕੋਈ ਨਹੀਂ ਨਹੀਂ ਇਹ ਵੀ ਜਾਣਕਾਰੀ ਜਿਹੜੀ ਪੰਚਾਇਤਾਂ ਦੀ ਗੱਲਬਾਤ ਚੱਲਦੀ ਹੈ ਮੈਂ ਵੈਸੇ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ ਚਲੋ ਦਰਸ਼ਕਾਂ ਨੂੰ ਪੁੱਛਣਾ ਗਵਾਹਾਂ ਦਾ ਕਿੰਨਾ ਕੁ ਯੋਗਦਾਨ ਹੁੰਦਾ ਸੀ ਚਲੋ ਤੁਹਾਡਾ ਬਹੁਤ ਧੰਨਵਾਦ ਜੀ ਅਣਜਾਣ ਸਾਹਿਬ ਬੜੀ ਮਿਹਰਬਾਨੀ ਧੰਨਵਾਦ ਬਹੁਤ ਮਿਹਰਬਾਨੀ ਜੀ ਗੱਲਬਾਤ ਅਣਜਾਣ ਸਾਹਿਬ ਦੇ ਨਾਲ ਹੋਈ ਆ ਅੱਜ ਪੰਚਾਇਤਾਂ ਦੇ ਫੈਸਲਿਆਂ ਦੀ ਗੱਲ ਉਹਨਾਂ ਨੇ ਕੀਤੀ ਹੈ ਕਾਲਾਂ ਤੁਹਾਡੀਆਂ ਕਾਫੀ ਫਲੈਸ਼ ਕਰ ਰਹੀਆਂ ਸੀ ਪਰ ਮੈਂ ਵਿੱਚੋਂ ਹੋਲਡ ਨਹੀਂ ਕਰ ਸਕਿਆ ਹੁਣ ਬ੍ਰੇਕ ਦੇ ਵਿੱਚ ਤੁਸੀਂ ਦੁਬਾਰਾ ਕਾਲ ਕਰ ਲਓ ਮੈਂ ਹੋਲਡ ਕਰੂੰਗਾ ਅਤੇ ਬ੍ਰੇਕ ਤੋਂ ਬਾਅਦ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ ਗੱਲਬਾਤ ਅੱਜ ਜਿਹੜੀ ਕਰਨੀ ਆ ਉਹ ਇਹ ਕਰਨੀ ਹੈ ਕਿ ਗਵਾਹਾਂ ਦੀ ਗੱਲ ਕੀਤੀ ਹੈ ਪੰਚਾਇਤਾਂ ਦੇ ਵਿੱਚ ਵੀ ਗਵਾਹ ਦਾ ਬਹੁਤ ਅਹਿਮ ਰੋਲ ਹੁੰਦਾ ਸੀ ਥਾਣਿਆਂ ਦੇ ਵਿੱਚ ਵੀ ਗਵਾਹ ਦਾ ਬਹੁਤ ਅਹਿਮ ਰੋਲ ਹੁੰਦਾ ਸੀ ਕਚਹਿਰੀਆਂ ਦੇ ਵਿੱਚ ਵੀ ਗਵਾਹ ਦਾ ਅਹਿਮ ਰੋਲ ਹੁੰਦਾ ਸੀ ਬਾਹਲੇ ਕੇਸ ਜਿਹੜੇ ਸਹੀ ਵੀ ਹੁੰਦੇ ਸੀ ਉਹ ਗਵਾਹਾਂ ਦੀ ਜਿਹੜੀ ਹੈ ਸਹੀ ਗਵਾਹੀ ਤੋਂ ਬਿਨਾਂ ਉਹ ਵੱਡੇ ਤੋਂ ਵੱਡੇ ਮੁਜਰਮ ਬਰੀ ਹੋ ਜਾਂਦੇ ਸੀ ਮਾੜੇ ਤੋਂ ਮਾੜਾ ਬੰਦਾ ਜਿਹੜਾ ਗਵਾਹ ਗਲਤ ਭੁਗਤਣਾ ਝੂਠੇ ਭੁਗਤਣਾ ਉਹਨੂੰ ਫਾਂਸੀ ਵੀ ਹੋ ਜਾਂਦੀ ਸੀ ਸੋ ਗਵਾਹਾਂ ਦੀ ਅੱਜ ਆਪਾਂ ਗੱਲ ਕਰਨੀ ਹੈ ਗਵਾਹਾਂ ਦਾ ਕੀ ਯੋਗਦਾਨ ਹੁੰਦਾ ਸੀ ਅਤੇ ਕੀ ਗਵਾਹਾਂ ਦਾ ਉੱਥੇ ਕੰਮ ਹੁੰਦਾ ਸੀਗਾ ਆਪਣੇ ਪੰਜਾਬ ਦੇ ਵਿੱਚ ਫਿਲਹਾਲ ਬ੍ਰੇਕ ਲੈਂਦੇ ਹਾਂ ਦੇਖਦੇ ਰਹੋ ਜਸ ਪੰਜਾਬੀ ਬ੍ਰੇਕ ਤੋਂ ਬਾਅਦ ਹਾਜ਼ਰ ਹੈ ਜੀ ਅਤੇ ਗੱਲਬਾਤ ਜਿਵੇਂ ਆਪਾਂ ਅੱਜ ਕਰ ਰਹੇ ਹਾਂ ਬ੍ਰੇਕ ਤੋਂ ਪਹਿਲਾਂ ਅਣਜਾਣ ਸਾਹਿਬ ਨਾਲ ਅਤੇ ਉਹ ਸਰਪੰਚਾਂ ਦੀ ਗੱਲ ਹੋਈ ਸੀ ਫਿਰ ਗਵਾਹਾਂ ਦੀ ਗੱਲ ਹੋਈ ਸੀ ਗਵਾਹ ਦੀ ਅਸੀਂ ਗੱਲ ਕਰੀਏ ਗਵਾਹ ਇੱਕ ਐਸਾ ਚਸ਼ਮਦੀਦ ਗਵਾਹ ਆਪਾਂ ਕਹਿ ਦਿੰਦੇ ਚਸ਼ਮਦੀਦ ਗਵਾਹ ਕਿ ਇਹਨੇ ਮੌਕੇ 'ਤੇ ਇਹ ਚੀਜ਼ ਦੇਖੀ ਆ ਉਹਨੂੰ ਮੁੜ ਕੇ ਜਦੋਂ ਹੁਣ ਅਸੀਂ ਫਿਲਮਾਂ ਦੀ ਗੱਲ ਕਰੀਏ ਉਹ 'ਚ ਦੇਖੀਏ ਤਾਂ ਗਵਾਹ ਮੁੱਕਰ ਗਏ ਗਵਾਹ ਬਾਹਲੀ ਗੱਲ ਤਾਂ ਇਹ ਗਵਾਹ ਨੂੰ ਵੈਸੇ ਗੱਡੀ ਚਾੜਤਾ ਰਸਤੇ ਦੇ ਵਿੱਚ ਕੁਛ ਕਰਤਾ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਕੇਸ ਗਵਾਹ ਕੀ ਮੁਕਲ ਹੀ ਮੁੱਕਰ ਜਾਂਦਾ ਹੈ ਬਹੁਤ ਸਾਰੇ ਕੇਸ ਇਹੋ ਜਿਹੇ ਹੋਏ ਆ ਜਿਨ੍ਹਾਂ ਕੇਸਾਂ ਦੇ ਵਿੱਚ ਕੋਈ ਨਾ ਕੋਈ ਪੋਲੀਟੀਕਲ ਬੰਦਾ ਇਨਵੋਲਵ ਸੀਗਾ ਜਾਂ ਉਹਨਾਂ ਦੀ ਕੋਈ ਬੱਸ ਸੀ ਜਾਂ ਕੋਈ ਕਿਸੇ ਦਾ ਕੋਈ ਇੱਦਾਂ ਸੀਗਾ ਅਤੇ ਉਹ ਬੜਾ ਰੌਲਾ ਪਹਿਲਾਂ ਸ਼ੁਰੂ ਤੋਂ ਪੈਣਾ ਮੁੜ ਕੇ ਬਾਅਦ 'ਚ ਪਤਾ ਲੱਗਾ ਜੀ ਘਰ ਦੇ ਹੀ ਮੁੱਕਰ ਜਾਂਦੇ ਨਹੀਂ ਜੀ ਨਹੀਂ ਸਾਡੇ ਤਾਂ ਡੈਥ ਹੋਈ ਨਹੀਂ ਇੱਦਾਂ ਸਾਡੇ ਤਾਂ ਹੋਰ ਤਰ੍ਹਾਂ ਹੋਈ ਹੈ ਤਾਂ ਹੋਈ ਨਹੀਂ ਹੈਗੀ ਸੋ ਗਵਾਹ ਮੁੱਕਰਨਾ ਅਤੇ ਗਵਾਹ ਮੁਕਰਾਉਣਾ ਇਹ ਕਿੰਨਾ ਕੁ ਪੰਜਾਬ ਦੇ ਵਿੱਚ ਚੱਲਦਾ ਸੀਗਾ ਜਾਂ ਫਿਰ ਚੱਲਦਾ ਹੈਗਾ ਜਾਂ ਫਿਰ ਇਹ ਗਵਾਹਾਂ ਦੀ ਕਿੰਨੀ ਕੁ ਅਹਿਮੀਅਤ ਹੈ ਗਵਾਹ ਪੈਸੇ ਲੈ ਕੇ ਬਦਲ ਜਾਂਦੇ ਆ ਗਵਾਹ ਪੈਸੇ ਲੈ ਕੇ ਬਿਆਨ ਹੋਰ ਦੇ ਦਿੰਦੇ ਨੇ ਵੈਸੇ ਤਾਂ ਉਹ ਹੱਥ ਰਖਾਉਂਦੇ ਆ ਕੋਰਟ ਦੇ ਵਿੱਚ
ਉਹਨੂੰ ਕਿੰਨਾ ਕੁ ਹਾਜ਼ਰ ਨਾਜ਼ਰ ਰੱਖ ਕੇ ਸਾਡੇ ਜਿਹੜੇ ਗਵਾਹ ਭੁਗਤਦੇ ਨੇ। ਸੋ ਅੱਜ ਦਾ ਵਿਸ਼ਾ ਹੈਗਾ ਗਵਾਹ, ਗਵਾਹਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤਾਂ ਇਹ ਜਾਣਨਾ ਚਾਹੁੰਦੇ ਆਪਾਂ ਅੱਜ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਰਦਾਰ ਗਿਆਨ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ ਜੀ। ਹਾਂਜੀ ਹਾਂਜੀ, ਪਹਿਲੀ ਤਾਂ ਗੱਲ ਤੁਸੀਂ ਨਾ ਗਵਾਹਾਂ ਬਾਰੇ ਪੁੱਛਿਆ, ਉਹ ਤਾਂ ਹਮੇਸ਼ਾ ਚੱਲਦਾ ਹੀ ਹੈ। ਜਿੱਦਾਂ ਨਾ ਮੈਂ ਤੁਹਾਨੂੰ ਡਿਵੋਰਸ ਦੀ ਗੱਲ ਦੱਸਦਾ ਹਾਂ, 56 ਤੋਂ ਪਹਿਲੇ ਡਿਵੋਰਸ ਕੋਰਟ 'ਚ ਨਹੀਂ ਹੁੰਦੇ ਸੀ, ਪੰਚਾਇਤਾਂ ਕਰਦੀਆਂ ਸੀਗੀਆਂ। ਅੱਛਾ ਜੀ। ਹਾਂਜੀ, ਪੰਚਾਇਤਾਂ ਕਰਦੀਆਂ ਸੀ, 56 ਤੋਂ ਪਹਿਲਾਂ ਨਹੀਂ ਸੀਗਾ ਕੋਰਟ ਦਾ ਲਾਅ ਨਹੀਂ ਸੀਗਾ ਡਿਵੋਰਸ ਕਰਨ ਵਾਲਾ। ਤੇ ਸਾਡੇ ਜੋ ਕਿ ਮੈਂ ਦੇਖਿਆ ਉਹੀ ਗੱਲ ਕਰਦਾ, ਸਾਡੇ ਵੀ ਇੱਕ ਹੋਇਆ ਸੀ ਡਿਵੋਰਸ, ਉਹ ਦੋ ਪੰਚਾਇਤਾਂ ਤੋਂ ਹੋ ਗਈਆਂ, ਜੇਸ ਪਿੰਡ ਦੀ ਕੁੜੀ ਤੇ ਜੇਸ ਪਿੰਡ ਦਾ ਮੁੰਡਾ। ਹਾਂਜੀ। ਤੇ 5 ਪੰਚਾਇਤਾਂ ਹੋਰ, 5 ਪੰਚਾਇਤਾਂ ਦੇ ਮੋਹਤਵਾਰ ਹੋਰ ਵਿੱਚ ਆਉਂਦੇ ਹੁੰਦੇ ਸੀਗੇ। ਕੀ ਬਾਤ ਹੈ ਜੀ। ਸੱਤਾਂ ਪਿੰਡਾਂ ਦੀ ਪੰਚਾਇਤ ਇਕੱਠੀ ਹੁੰਦੀ ਸੀ, ਤੇ ਫਿਰ ਦੋਵਾਂ ਦੀਆਂ ਦਲੀਲਾਂ ਸੁਣ ਕੇ ਮੁੰਡੇ ਕੁੜੀ ਦੀਆਂ, ਤੇ ਫਿਰ ਉਹ ਫੈਸਲਾ ਕਰਦੇ ਸੀ ਜੋ ਦੰਡ 'ਚ ਕਿਸੇ ਨੂੰ ਦੇਣਾ ਆ ਤਾਂ ਉਹ ਵੀ ਪੰਚਾਇਤਾਂ ਨੂੰ ਵਗ ਸੀਗਾ, ਜਾਂ ਜਿਹਦਾ ਕਸੂਰ ਸਾਬਤ ਕਰਨਾ ਉਹ ਵੀ ਫੈਸਲਾ ਫਾਈਨਲ ਕਰਦੇ ਸੀਗੇ। ਕੀ ਬਾਤ ਹੈ ਜੀ। ਜੇ ਮੁੰਡੇ 'ਚ ਕਸੂਰ ਆ ਤਾਂ ਉਹ 'ਚ ਕੱਢਣਾ, ਜੇ ਕੁੜੀ 'ਚ ਉਹ 'ਚ ਕੱਢਣਾ, ਤੇ ਜਾਂ ਰਾਜ਼ੀਨਾਮਾ ਵੀ ਕਰਾਉਣਾ। ਸੱਤਾਂ ਪਿੰਡਾਂ ਪੰਚਾਇਤ ਇਕੱਠੀ ਹੁੰਦੀ ਸੀਗੀ, ਤੇ ਗਵਾਹ ਵੀ ਏਦਾਂ ਹੀ ਹੁੰਦੇ ਸੀਗੇ, ਜਿਵੇਂ ਸਾਲਸ ਵੀ ਕਿਹਾ ਅੰਜਾਨ ਸਾਹਿਬ ਨੇ ਵੀ ਉਹ ਇਹ ਦੋਨੇ ਪਾਸੇ ਉਹ ਦੋਵਾਂ ਦੀ ਗੱਲ ਸੁਣਦੇ ਆ, ਦੋਵਾਂ ਫਰੀਕਾਂ ਦੀ, ਤੇ ਉਹ ਫਿਰ ਸਾਲਸ ਪੂਰਾ ਕਰਦੇ, ਮਤਲਬ ਇਨਸਾਫ਼ ਮਤਲਬ ਸਮਾਂ ਬਦਲ ਕੇ। ਇੱਕ ਮੈਂ ਬੇਨਤੀ ਕਰਨੀ ਆ ਅੰਜਾਲ ਸਾਹਿਬ ਨੂੰ, ਇਹਨਾਂ ਨੂੰ ਕਾਫੀ ਹਰ ਚੀਜ਼ ਦੀ ਨੌਲੇਜ ਹੈਗੀ ਆ। ਜਦੋਂ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ, ਤੇ ਇਹ ਸੁਣ ਜਾਇ ਵੀ 52 ਕਿੱਤਾਕਾਰ ਵਸਾਏ ਸੀ ਉਹਨਾਂ ਨੇ ਜੀ। ਉਦੋਂ ਟੈਕਨੀਕਲ ਤਾਂ ਇੰਨਾ ਨਹੀਂ ਸੀ ਆਪਣਾ, ਬਹੁਤ ਕੰਮ ਅੱਜ ਕੱਲ੍ਹ ਤਾਂ ਬਹੁਤ ਟੈਕਨੀਕਲ, ਸਾਰੇ ਦਸਤਕਾਰ ਹੀ ਹੁੰਦੇ ਸੀਗੇ। ਉਹਨਾਂ ਬਾਰੇ ਥੋੜ੍ਹੀ ਨੌਲੇਜ ਤਾਂ ਦੇਣ ਵੀ ਉਹ 52 ਕਿੱਤਾਕਾਰ ਕਿਹੜੇ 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 ਕੌਣ ਸੀਗੇ। ਕੀ ਬਾਤ ਹੈ ਜੀ। ਔਰ ਤੁਸੀਂ ਗਿਆਨ ਸਿੰਘ ਜੀ, ਹਾਂਜੀ, ਜਿਹੜੀ ਜਾਣਕਾਰੀ ਦਿੱਤੀ ਉਹ ਵੀ ਬਹੁਤ ਵਧੀਆ ਸੀ, ਤੇ ਜਿਹੜੀ ਜਾਣਕਾਰੀ ਤੁਸੀਂ ਮੰਗੀ ਹੈ ਉਹ ਵੀ ਬਹੁਤ ਵਧੀਆ, ਉਹ ਵੀ ਬਹੁਤ ਕੰਮ ਆਏਗੀ ਸਾਡੇ। ਕਿਉਂਕਿ ਤੁਸੀਂ ਬਹੁਤ ਜ਼ਿਆਦਾ ਹੈਗੇ ਨੇ ਆਮ ਪਿੰਡਾਂ ਦੀਆਂ ਹੋਰ ਗੱਲ ਪੁੱਛਦੇ, ਚਲੋ ਉਹ ਵੀ ਚੰਗੀ ਗੱਲ ਆ। ਇੱਕ ਨਵੇਂ ਮੇਰੇ ਦਿਮਾਗ 'ਚ ਗੱਲ ਆਈ ਆ, ਬਹੁਤ ਸਾਰੇ ਤਾਂ ਮੈਨੂੰ ਪਤਾ ਵੀ ਆ, ਹੋ ਸਕਦਾ ਬਹੁਤ ਸਾਰੇ ਨਹੀਂ ਵੀ, ਮੈਂ ਦੇਖਦੇ 52 ਤੇਰੇ ਕਿੱਤਾਕਾਰ ਵਸਾਇਆ ਸੀ ਲਿਆ ਕੇ ਉਹਨਾਂ ਨੇ। ਅੱਛਾ ਜੀ, ਠੀਕ ਹੈ ਜੀ। ਤੇ ਉਦੋਂ ਬਰਾਦਰੀਆਂ ਦੇ 4 ਹੀ ਸੀਗੀਆਂ, ਇੱਕ ਬ੍ਰਾਹਮਣ, ਇੱਕ ਛਤਰੀ, ਸ਼ੂਦਰ ਤੇ ਵੈਸ਼। ਅੱਛਾ ਜੀ। ਇਹਨਾਂ 4 ਦੇ ਵਿੱਚੋਂ ਹੀ ਬਰਾਦਰੀਆਂ 4 ਹੀ ਸੀਗੀਆਂ, ਜਿਵੇਂ ਬ੍ਰਾਹਮਣ ਤੇ ਸਿਰਫ ਗ੍ਰੰਥ ਪੜ੍ਹਨੇ ਪੜ੍ਹਾਉਣੇ ਤੇ ਲੋਕਾਂ ਨੂੰ ਸਿੱਖਿਆ ਦੇਣੀ ਕਰਨੀ ਹੈ ਨਾ, ਤੇ ਜਿਹੜੇ ਸ਼ੂਦਰ ਸੀਗੇ ਇਹ ਬ੍ਰਾਹਮਣ ਤੇ ਕਸ਼ਤਰੀ, ਉਹ ਲੜਾਈਆਂ 'ਚ ਜਿੱਦਾਂ ਰਾਜਿਆਂ ਕੋਲ ਫੌਜਾਂ ਹੁੰਦੀਆਂ ਆ ਉਹ ਸੀ, ਤੇ ਜਿਹੜੇ ਇਹ ਕਸ਼ਤਰੀ ਸੀਗੇ ਗਾਂ ਵੈਸ ਆ ਗਏ ਉਹ 'ਚ ਅਸੀਂ ਲੋਕ ਵੀ ਆ ਗਏ, ਸਾਰੇ ਕਿੱਤਾਕਾਰ ਸੀਗੇ ਹੈ ਜੀ। ਤੇ ਸ਼ੂਦਰ ਆ ਗਏ ਤਾਂ ਅੱਗੇ ਆ ਗਏ ਵੈਸ, ਜਿਹੜੇ ਸਫਾਈਆਂ ਸਫਾਈਆਂ ਕਰਦੇ ਵੰਡਿਆ ਦੇ। ਇਹਨਾਂ ਵਿੱਚੋਂ 52 ਕਿੱਤਾਕਾਰ ਲਿਆਂਦੇ ਸੀ ਉਹਨਾਂ ਨੇ। ਅੱਛਾ, ਉਹਦੇ ਬਾਅਦ ਥੋੜੀ ਨੌਲੇਜ ਲਓ, ਨੌਲੇਜ ਲਓ ਜੀ ਜ਼ਰੂਰ। ਬਾਕੀ ਤੇ ਚਲੋ ਬਹੁਤ ਕੁਛ ਹੁੰਦਾ ਹੈ, ਕਿਸੇ ਇਹਨਾਂ ਕਹੋ ਕਿਸੇ ਦੇਣਗੇ ਹੈ ਜੀ, ਮੈਨੂੰ ਲੱਗਦਾ ਇਹਨਾਂ ਕੋਲ ਜ਼ਰੂਰ ਹੋਊਗਾ। ਬਿਲਕੁਲ ਜੀ, ਕੋਸ਼ਿਸ਼ ਕਰਾਂਗੇ, ਬਹੁਤ ਜ਼ਰੂਰੀ। ਤੇ ਗਵਾਹਾਂ ਬਾਰੇ ਕੀ ਵਿਚਾਰ ਨੇ ਪੰਜਾਬ ਦੇ ਵਿੱਚ? ਗਵਾਹ ਤਾਂ ਦੇਖੋ ਸ਼ੁਰੂ ਤੋਂ ਚੱਲਦੇ ਹੀ ਆ, ਕਿ ਜਦੋਂ ਦੋ ਭਰਾਵਾਂ, ਦੋ ਫਰੀਕਾਂ ਦਾ, ਦੋ ਕਿਸੇ ਪਾਰਟੀ ਦਾ ਝਗੜੇ ਹੁੰਦੇ ਸੀਗੇ ਤੇ ਗਵਾਹੀਆਂ ਤਾਂ ਹੁੰਦੇ ਹੀ ਸੀ ਗਵਾਹ ਦਾ ਦੋਨਾਂ ਪਾਸਿਆਂ ਦੇ, ਤੇ ਫੈਸਲਾ ਤਾਂ ਫਾਈਨਲ ਵਿੱਚ ਜਿੱਦਾਂ ਪਹਿਲਾਂ ਲੰਬੜ ਕਰਦੇ ਸੀ ਫਿਰ ਸਰਪੰਚ ਕਰਨ ਲੱਗ ਪਏ ਹਨਾ, ਤੇ ਜਾਂ ਮੋਹਤਵਾਰ ਬੰਦੇ ਜਿਹੜੇ ਦੋਵਾਂ ਦੇ ਬਿਆਨ ਸੁਣ ਕੇ ਤੇ ਉਹ ਫੈਸਲਾ ਕਰਦੇ ਸੀਗੇ। ਗਵਾਹ ਤਾਂ ਹਮੇਸ਼ਾ ਰਹਿ ਹੀ ਆ, ਕਿਉਂ ਸਿੱਧਾ ਤਾਂ ਕਿਸੇ ਨੇ ਮੰਨਣੀ ਨਹੀਂ ਗਲਤੀ ਆਪਣੀ, ਠੀਕ ਨਹੀਂ? ਗਵਾਹ ਤਾਂ ਲਿਆਉਂਦੇ ਹੀ ਸੀਗੇ ਹਨਾ, ਲਿਆਉਂਦੇ ਦੋਨੋਂ ਪਾਰਟੀਆਂ ਲਿਆਉਂਦੇ ਹੀ ਸੀਗੇ, ਉਹਦੀ ਸਫਾਈ ਦਿੰਦੇ ਸੀਗੇ, ਤੇ ਜੱਜਮੈਂਟ ਤਾਂ ਫਿਰ ਉਹ ਨੀ ਕਰਨੀ ਜਿਹੜਾ ਪੰਚਾਇਤ ਦਾ ਸਰਪੰਚ ਆ ਜਾਂ ਲੰਬੜਦਾਰ ਹੋਵੇ ਜਾਂ ਜਿਹੜੇ ਮੈਂਬਰ ਪੰਚਾਇਤ ਦੇ ਮੈਂਬਰ ਆ। ਹਾਂ, ਇਹ ਤਾਂ ਹੁੰਦੀ ਸੀ, ਗਵਾਹ ਤਾਂ ਸ਼ੁਰੂ ਤੋਂ ਰਹਿ ਹੀ ਆ ਜੀ। ਮਿਹਰਬਾਨੀ ਜੀ, ਬਹੁਤ ਤੁਹਾਡੀ ਗਿਆਨ ਸਿੰਘ ਜੀ, ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ? ਜੀ ਜੀ ਜੀ, ਮਨਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਜਿਹੜੇ ਹੁਣ ਕੋਰਟਾਂ ਦੇ ਵਿੱਚ ਅਸੀਂ ਵੱਡੇ ਕੇਸਾਂ ਵਾਲੇ ਪਾਸੇ ਜੇ ਦੇਖੀਏ, ਵੱਡੇ ਚਾਹੇ ਉਹ 'ਚ 84 ਦੇ ਕੇਸ ਨੇ ਜਾਂ ਇਸ ਲੈਵਲ ਦੇ ਹੋਰ ਕੇਸ ਨੇ ਜਿਹੜੇ, ਉਹਦੇ ਵਿੱਚ ਅਕਸਰ ਇਹ ਹੁੰਦਾ ਕਿ ਗਵਾਹ ਨਾ ਭੁਗਤਣ ਕਾਰਨ ਇਹਦਾ ਫੈਸਲਾ ਆ ਕੀਤਾ ਜਾਂਦਾ ਹੈ। ਉਹ ਗਵਾਹ ਨਾ ਭੁਗਤਣ ਦੇ ਕੀ ਕਾਰਨ ਹੁੰਦੇ ਆ, ਚਾਹੇ ਵੱਡੇ ਕੇਸਾਂ ਦੀ ਗੱਲ, ਪੋਲੀਟੀਕਲ ਕੇਸਾਂ ਦੇ ਵਿੱਚ? ਹਾਂਜੀ, ਉਹ ਤਾਂ ਗਵਾਹ ਖਰੀਦ ਲੈਂਦੇ ਆ ਜਾਂ ਉਹਨੂੰ ਡਰਾ ਦਿੰਦੇ ਵਿਚਾਰਿਆਂ ਨੂੰ,
ਜੇ ਤੂੰ ਅਗਵਾਈ ਦੇਣ ਗਿਆ ਤਾਂ ਤੂੰ ਗਿਆ ਹੈ ਕਿਸੇ ਤਰੀਕੇ ਨਾਲ ਵੀ ਅਗਵਾ ਨੂੰ ਉੱਥੇ ਖੁਰਾਕ ਕਰ ਲੈਂਦੇ ਆ ਜੀ ਹੈ ਤੇ ਪ੍ਰੋਬਲਮ ਕੀ ਆ ਜਿਹੜੇ ਸੱਚੇ ਬੰਦੇ ਆ ਉਹ ਵੀ ਵਿਚਾਰੇ ਕੋਲ ਡਰ ਜਾਂਦੇ ਆ ਵੀ ਕਿਉਂ ਆਪਣੀ ਜਾਨ ਜੂਰੀ ਜਾ ਕੇ ਗਵਾਹੀ ਆਪਣੀ ਦਿਆਨੇ ਤੁਹਾਡੇ ਬਿਆਨ ਹੋ ਜਾਂਦੇ ਆ ਅੱਛਾ ਜੀ ਮੈਂ ਦੋ ਵਾਰੀ ਗਿਆ ਰਾਈਟ ਕੋਰਟ ਗਿਆ ਮੈਂ ਦੋ ਵਾਰੀ ਤੇ ਉਹਨੇ ਮੇਰੇ ਬਿਆਨ ਲਾਇਆ ਉਸ ਤੋਂ ਬਾਅਦ ਕਹਿੰਦੇ ਤੁਸੀਂ ਜਾਓ ਬਸ ਕਰਚ ਉਸ ਤੋਂ ਬਾਅਦ ਅਗਲੇ ਦਾ ਫੈਸਲਾ ਕੀ ਕਰਦੇ ਹੋਣਗੇ ਕੀ ਮੈਸੇਜ ਇੰਡੀਆ 'ਚ ਪ੍ਰੈਸ਼ਰਾਈਜ਼ ਬਹੁਤ ਆ ਗਵਾਹਾਂ ਨੂੰ ਪ੍ਰੈਸ਼ਰਾਈਜ਼ ਬਹੁਤ ਕੀਤਾ ਜਾਂਦਾ ਵੀ ਤੂੰ ਆਹ ਗਵਾਹ ਵਿਆਜ ਦੇਣਾ ਆਹ ਨਹੀਂ ਦੇਣਾ ਉਹ ਦੇਣਾ ਆਹ ਨਹੀਂ ਦੇਣਾ ਅਤੇ ਜਿਹੜੇ ਫਿਰ ਅੜ ਜਾਂਦੇ ਨੇ ਵੀ ਅਸੀਂ ਇਹੀ ਦੇਣਾ ਤਾਂ ਫਿਰ ਉਹਨਾਂ ਨੂੰ ਵੈਸੇ ਕਈ ਜੇ ਕਈ ਵਾਰੀ ਫਿਰ ਜਾਣ ਤੋਂ ਵਿਚਾਰਿਆਂ ਨੂੰ ਹੱਥ ਧੋਣੇ ਪੈਂਦੇ ਆ ਕਈ ਵਾਰ ਤਾਂ ਤੁਸੀਂ ਲਾ ਲਓ ਪਿੰਡੋਂ ਜੇ ਗਵਾਹ ਚੱਲੇ ਹੈ ਨਾ ਵੀ ਗਵਾਹੀ ਦੇਣ ਉਹ ਜਾਂਦਿਆਂ ਦਾ ਰਾਹ 'ਚ ਜਦੋਂ ਕਚਹਿਰੀ ਜਾਣਾ ਉਹਨੂੰ ਮੁੱਕ ਜਾਣਾ ਜੀ ਮਾੜਾ ਮਾੜਾ ਜਿਹਾ ਹੋਲਡ ਰੱਖਿਓ ਮਾੜਾ ਜਿਹਾ ਹੋਲਡ ਰੱਖਿਓ ਹਾਂਜੀ ਮਨਜੀਤ ਸਿੰਘ ਜੀ ਮਤਲਬ ਇੱਕੋ ਇੱਕ ਉੱਧਰ ਜਿਹੜਾ ਹੈਗਾ ਕਿ ਮੈਨੂੰ ਤਾਂ ਮੈਂ ਠੀਕ ਨਹੀਂ ਸੀ ਮੈਨੂੰ ਪਤਾ ਨਹੀਂ ਲੱਗਿਆ ਮੈਂ ਕੀ ਬੋਲ ਗਿਆ ਮੁੱਕਰਨ ਦਾ ਇੱਕੋ ਇੱਕ ਹੀ ਹੁੰਦਾ ਚਲੋ ਬੜੀ ਮਿਹਰਬਾਨੀ ਜੀ ਤੁਹਾਡੀ ਗੱਲਬਾਤ ਕਰਨ ਲਈ ਸਾਂਝੀ ਜੀ ਜੀ ਗੱਲਾਂ ਬਾਤਾਂ ਗਵਾਹਾਂ ਦੀਆਂ ਚੱਲਦੀਆਂ ਨੇ ਗਵਾਹ ਵੈਸੇ ਤਾਂ ਹਰ ਬੰਦੇ ਦਾ ਵਾਹ ਪੈਂਦਾ ਘਰਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ ਵੀ ਆਹ ਦੇਖ ਲਓ ਜੀ ਫਲਾਨਾ ਬੰਦਾ ਕਹਿੰਦਾ ਵੀ ਹਾਂ ਮੈਂ ਆਪ ਦੇਖਿਆ ਜੀ ਮੈਂ ਆਪ ਸੁਣਿਆ ਇਹਨੇ ਫਲਾਨੀ ਗੱਲ ਕਹੀ ਹੈ ਪਰ ਹੁਣ ਜਿਹੜਾ ਸਮਾਂ ਹੈਗਾ ਇਹ ਬਿਨਾਂ ਸੁਣੇ ਬਿਨਾਂ ਦੇਖੇ ਹਾਲਾਂਕਿ ਜਿਹੜਾ ਬੰਦਾ ਝੂਠਾ ਹੁੰਦਾ ਝੂਠੀ ਗਵਾਹੀ ਦਿੰਦਾ ਉਹ ਸੱਚੇ ਨਾਲੋਂ ਵੀ ਵਧੀਆ ਗਵਾਹੀ ਦਿੰਦਾ ਅਤੇ ਉਹ ਫਿਰ ਝੂਠਾ ਜਿਹੜੀ ਗਵਾਹੀ ਹੁੰਦੀ ਉਹਦੇ ਹੱਕ ਸਾਰਾ ਕੁਛ ਭੁਗਤ ਜਾਂਦਾ ਪਹਿਲਾਂ ਇਹ ਕਹਿੰਦੇ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ ਬੰਦੇ ਨੂੰ ਫੱਟ ਪਰ ਲੱਗਦਾ ਝੂਠ ਜਿਹੜਾ ਬੰਦਾ ਬੋਲਦਾ ਉਹਦਾ ਪਤਾ ਲੱਗ ਜਾਂਦਾ ਪਰ ਅੱਜ ਕੱਲ੍ਹ ਮੈਨੂੰ ਲੱਗਦਾ ਵੀ ਝੂਠ ਇੰਨੀ ਸਫਾਈ ਨਾਲ ਬੋਲਿਆ ਜਾਂਦਾ ਅਤੇ ਝੂਠੀ ਗਵਾਹੀ ਜਿਹੜੀ ਆ ਉਹ ਇੰਨੀ ਸਫਾਈ ਨਾਲ ਦਿੱਤੀ ਜਾਂਦੀ ਆ ਕਿ ਸੱਚੀ ਗਵਾਹੀ ਜਿਹੜੀ ਆ ਉਹਦੇ ਸਾਹਮਣੇ ਫਿੱਕੀ ਪੈ ਜਾਂਦੀ ਆ ਕੀ ਵਿਚਾਰ ਨੇ ਤੁਹਾਡੇ ਝੂਠੀ ਗਵਾਹੀ ਅਤੇ ਸੱਚੀ ਗਵਾਹੀ ਬਾਰੇ ਇਹ ਗੱਲਬਾਤ ਚੱਲ ਰਹੀ ਹੈ ਬ੍ਰੇਕ ਤੋਂ ਬਾਅਦ ਫਿਰ ਗੱਲਾਂ ਬਾਤਾਂ ਕਰਾਂਗੇ ਦੇਖਦੇ ਰਹੋ ਜਸ ਪੰਜਾਬੀ ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਜੀ ਅਤੇ ਗੱਲਬਾਤ ਅੱਜ ਮੈਂ ਸ਼ੁਰੂ ਕੀਤੀ ਸੀ ਵੈਸੇ ਗਵਾਹਾਂ ਦੀ ਗਵਾਹ ਜਿਹੜੇ ਗਵਾਹਾਂ ਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਲੈਂਦੇ ਜੀ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਕਿਸੇ ਨੂੰ ਵੈਸੇ ਹੀ ਸਰਪੰਚ ਕਹਿੰਦਾ ਸੀ ਉੱਠ ਕੇ ਚੱਲ ਵੀ ਉਹ ਗੱਲ ਸੁਣੋ ਵੀ ਫਲਾਨਿਆ ਕੱਲ੍ਹ ਤਿਆਰ ਨਹੀਂ ਯਾਰ ਕੱਲ੍ਹ ਨੂੰ ਮਾੜਾ ਜਾਣਾ ਆਪਾਂ ਕਿੱਥੇ ਜਾਣਾ ਸਰਪੰਚ ਸਾਹਿਬ ਉਹ ਮਾੜੀ ਥਾਣੇ ਗਵਾਹੀ ਜੀ ਦੇਣੀ ਆ ਉਹ ਕਾਹਦੀ ਗਵਾਹੀ ਦੇਣੀ ਉਹ ਫਲਾਨੇ ਦੇ ਐਂ ਹੋਗਾ ਇਹਨਾਂ ਉਹਦਾ ਘੜਕ ਬਸ ਮਾੜਾ ਜਿਹਾ ਆਹੀ ਕਹਿਣਾ ਵੀ ਨਹੀਂ ਨਹੀਂ ਇੱਦਾਂ ਦੀ ਗੱਲ ਕੋਈ ਹੈ ਨਹੀਂ ਤਾਂ ਫਲਾਨਾ ਤਾਂ ਮਤਲਬ ਗਵਾਹਾਂ ਨੂੰ ਇਸ ਤਰ੍ਹਾਂ ਵੀ ਵਰਤਿਆ ਜਾਂਦਾ ਸੀਗਾ ਪਰ ਇਹ ਪਿੰਡਾਂ ਦੇ ਗਵਾਹ ਜਿਹੜੇ ਹੈਗੇ ਨੇ ਇਹ ਇੱਕ ਅਲੱਗ ਤਰ੍ਹਾਂ ਦਾ ਹੁੰਦਾ ਸੀ ਵਿਸ਼ਵਾਸ ਹੁੰਦਾ ਸੀਗਾ ਅਤੇ ਗੱਲ ਕਰੀਏ ਜੇ ਗਵਾਹਾਂ ਦੀ ਫਿਲਮਾਂ ਵਾਲਿਆਂ ਦੀ ਜਾਂ ਅਸੀਂ ਕਰੀਏ ਜਿਹੜੇ ਵੱਡੇ ਕੇਸਾਂ ਦੇ ਗਵਾਹ ਆ ਉਹ ਤਾਂ ਫਿਰ ਬੜੇ ਵੱਡੇ ਪੱਧਰ 'ਤੇ ਸਾਰਾ ਕੁਛ ਚੱਲਦਾ ਸਾਨੂੰ ਪਤਾ ਹੀ ਹੈ ਵੱਡੇ ਪੱਧਰ 'ਤੇ ਭਾਵ ਇਹ ਹੈਗਾ ਵੀ ਬੜਾ ਵੱਡਾ ਪੈਸਾ ਤੇਲਾ ਜੇ ਉਹ ਕਰ ਕਰਾ ਕੇ ਅਤੇ ਗਵਾਹਾਂ ਨੂੰ ਮੁਕਰਾ ਦਿੱਤਾ ਜਾਂਦਾ ਜਾਂ ਫਿਰ ਜੇ ਨਹੀਂ ਮੁੱਕਰਦੇ ਤਾਂ ਫਿਰ ਗੱਡੀ ਚੜ੍ਹਾ ਦਿੱਤਾ ਜਾਂਦਾ ਹੈ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਗਵਾਹਾਂ ਬਾਰੇ ਇਹ ਗੱਲਬਾਤ ਆਪਣੀ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਕਾਲਾਂ ਇੱਕ ਦੋ ਆਈਆਂ ਸੀ ਉਹ ਡਰੋਪ ਹੋ ਗਈਆਂ ਔਰ ਇਹਦੇ 'ਚ ਗਵਾਹ ਜਿਹੜੇ ਹੈਗੇ ਨੇ ਆਪਾਂ ਫਿਲਮਾਂ ਦੇ ਗਵਾਹਾਂ ਦੀ ਗੱਲ ਕਰਦੇ ਫਿਲਮਾਂ ਦੇ ਗਵਾਹ ਅਗਰ ਦੇਖੇ ਹੋਣਗੇ ਫਿਲਮਾਂ ਦੇ ਵਿੱਚ ਤਾਂ ਬਿਲਕੁਲ ਹੀ ਅਲੱਗ ਇੱਕ ਫਿਲਮ ਮੈਂ ਦੇਖ ਰਿਹਾ ਸੀ ਉਸ ਇੰਨੀ ਤਿਆਰੀ ਕਰਾਈ ਜਾਂਦੀ ਹੈ ਉਸ ਨਕਲੀ ਗਵਾਹ ਦੀ ਇੰਨੀ ਜ਼ਿਆਦਾ ਤਿਆਰੀ ਕਰਾਈ ਜਾਂਦੀ ਹੈ ਇੰਨਾ ਜ਼ਿਆਦਾ ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਤਾਂ ਉਹ ਲੱਗਦਾ ਹੀ ਨਹੀਂ ਹੈਗਾ ਕਿਸੇ ਹੱਦ ਤੱਕ ਫਿਲਮਾਂ ਦੀ ਗੱਲ ਆਪਾਂ ਕਰ ਰਹੇ ਹਾਂ ਵੀ ਇਹ ਨਕਲੀ ਹੈ ਸਾਰਾ ਕੁਝ ਉਹ ਆ ਜਾਂਦਾ ਬਿਲਕੁਲ ਐਂਡ 'ਤੇ ਫਿਰ ਉਹ ਵਕੀਲ ਜਿਹੜਾ ਹੀਰੋ ਹੁੰਦਾ ਉਹ ਇੱਕ ਐਸੀ ਚੀਜ਼ ਪੁੱਛਦਾ ਜਿਹੜੀ ਹੈ ਕਿ ਜਿਹੜੀ ਕਿ ਉਹਨੂੰ ਚੁੱਪ ਫਸ ਜਾਂਦਾ ਉਹ ਵੀ ਇਹ ਹੈਗੀ ਫਿਲਮਾਂ ਦੀ ਗੱਲ ਪਰ ਅਸੀਂ ਗੱਲ ਜੇ ਕਰੀਏ ਵੱਡੇ ਕੇਸਾਂ ਦੀ ਆਪਾਂ ਗੱਲ ਕੀਤੀ ਕਿ ਵੱਡੇ ਕੇਸ ਜਿਹੜੇ ਜਿੰਨੇ ਵੀ ਹੈਗੇ ਨੇ ਇਹ ਭਾਰਤ ਦੇ ਵਿੱਚ ਜਿੰਨੇ ਵੀ ਹੈਗੇ ਨੇ ਪੰਜਾਬ ਦੇ ਵਿੱਚ ਕਿੰਨੇ ਕੇਸ ਹੋਏ ਨੇ ਬਾਅਦ ਦੇ ਵਿੱਚ ਲੀਡਰ ਜਿਹੜੇ ਸਭ ਕੁਝ ਪਤਾ ਸਭ ਕੁਝ ਪਤਾ ਵੀ ਇਹ ਲੀਡਰ ਦੇ ਖਿਲਾਫ ਹੋਇਆ ਸਭ ਕੁਝ ਹੋਇਆ ਹੋਇਆ ਬਾਅਦ ਦੇ ਵਿੱਚ ਕੇਸ ਦੋ ਚਾਰ ਸਾਲ ਕੇਸ ਚੱਲ ਕੇ ਔਰ ਕਮਾਲ ਦੀ ਗੱਲ ਇਹ ਹੈ ਵੀ ਜਿਹੜਾ ਪਹਿਲਾਂ ਇਹ ਲੱਗਦਾ ਲੈ ਵੀ ਇਹਦੀ ਹੁਣ ਜ਼ਮਾਨਤ ਨਹੀਂ ਹੋਣੀ ਇਹ ਤਾਂ ਟੰਗਿਆ ਲੈ ਲੀਡਰ ਉਹ ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਉਹਦੀ ਜ਼ਮਾਨਤ ਹੋ ਜਾਂਦੀ ਹੈ ਉਹਦੀ ਜ਼ਮਾਨਤ ਹੋ ਕੇ ਮੁੜ ਕੇ ਉਹ ਚੰਗਾ ਭਲਾ ਹੋ ਜਾਂਦਾ ਤਰੀਕਾ ਭੁਗਤਦਾ ਅਤੇ ਮੁੜ ਕੇ ਤਿੰਨ ਚਾਰ ਸਾਲ ਬਾਅਦ
ਹੁੰਦਾ ਜੀ ਵੀ ਗਵਾਹਾਂ ਦੀ ਘਾਟ ਕਰਕੇ ਗਵਾਹਾਂ ਦੀ ਕਮੀ ਕਰਕੇ ਇਹਨਾਂ ਨੂੰ ਬਰੀ ਕੀਤਾ ਜਾਂਦਾ ਤੇ ਫਿਰ ਉਹ ਵਿਕਟਰੀ ਦਾ ਨਿਸ਼ਾਨ ਬਣਾ ਕੇ ਨਾ ਇਦਾਂ ਵੀਜਦਾ ਫਿਰ ਉਹ ਕੋਰਟ ਚੋਂ ਬਾਹਰ ਨਿਕਲਦਾ ਵੀ ਜਿਵੇਂ ਬਹੁਤ ਵੱਡੀ ਕੋਈ ਜੰਗ ਜਿੱਤ ਕੇ ਆਇਆ ਹੁੰਦਾ ਕੇਸ ਉੱਤੇ ਹੁੰਦਾ ਬਲਾਤਕਾਰ ਦਾ ਭਾਰਤ ਦੇ ਵਿੱਚ ਇਹੋ ਜਿਹੇ ਬਹੁਤ ਕੇਸ ਹੋਏ ਨੇ ਜੇ ਚਾਹੇ ਪੋਲੀਟੀਕਲ ਲੀਡਰ ਨੇ ਚਾਹੇ ਕੋਈ ਨੇ ਇੱਕ ਬਲਾਤਕਾਰ ਦੇ ਕੇਸ ਹੋਏ ਮੁੜ ਕੇ ਲੇਕਿਨ ਉਹਨਾਂ 'ਚੋਂ ਬਰੀ ਕਰ ਦਿੱਤੇ ਗਏ ਨੇ ਪਰ ਗਵਾਹ ਇੱਕ ਵੈਸੇ ਕਿਹਾ ਜਾਵੇ ਤਾਂ ਗਵਾਹ ਇੱਕ ਸੱਚਾ ਬੰਦਾ ਜਿਹੜਾ ਗਵਾਹ ਹੈਗਾ ਉਹ ਪਹਿਲੇ ਸਮਿਆਂ ਦੇ ਵਿੱਚ ਹੁੰਦੇ ਸੀਗੇ ਵੀ ਨਹੀਂ ਨਹੀਂ ਮੈਂ ਜਿਹੜੀ ਗੱਲ ਹੈਗੀ ਸੱਚੀ ਮੈਂ ਇੱਧਰੋਂ ਨਹੀਂ ਉੱਧਰ ਕੋਈ ਕੋਈ ਵਾਧੂ ਗੱਲ ਨਹੀਂ ਕਰਨੀ ਕੋਈ ਇਹ ਨਹੀਂ ਕਰਨੀ ਉਹ ਨਹੀਂ ਕਰਨੀ ਪਰ ਅੱਜ ਕੱਲ੍ਹ ਜਿਹੜਾ ਸਮਾਂ ਬਿਲਕੁਲ ਬਦਲ ਗਿਆ ਅੱਜ ਕੱਲ੍ਹ ਗਵਾਹ ਜਿਹੜੇ ਨੇ ਉਹ 20 ਮਿੰਟ ਲਾਉਂਦੇ ਨੇ ਬਦਲ ਨੂੰ ਹੁਣ ਬਿਆਨ ਹੋਰ ਦਿੱਤਾ ਇੱਥੇ ਮਿੰਟ 'ਚ ਹੀ ਹੋਰ ਦੇਣਾ ਆਪਾਂ ਪਹਿਲਾਂ ਵੀ ਇੱਕ ਦਿਨ ਰੱਖਿਆ ਸੀ ਇਸ ਤਰ੍ਹਾਂ ਦਾ ਵਿਸ਼ਾ ਰੱਖਿਆ ਸੀਗਾ ਵੀ ਮਿੰਟ 'ਚ ਹੀ ਬੰਦਾ ਬਦਲ ਜਾਂਦਾ ਅੱਜ ਕੱਲ੍ਹ ਮਿੰਟ ਦੇ ਵਿੱਚ ਹੀ ਕੋਈ ਗੱਲ ਹੋਰ ਹੁੰਦੀ ਹੈ ਮਿੰਟ ਦੇ ਵਿੱਚ ਹੋਰ ਹੋ ਜਾਂਦੀ ਆ ਪਰ ਇਹ ਗਵਾਹ ਜਿਹੜੇ ਆ ਸਰਪੰਚਾਂ ਦੇ ਗਵਾਹ ਹੁੰਦੇ ਸੀਗੇ ਉਹ ਮੈਨੂੰ ਲੱਗਦਾ ਵੀ ਕੁਛ ਵਿਸ਼ਵਾਸ ਪਾਤਰ ਹੁੰਦੇ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਪਿੰਡ ਦੇ ਵਿੱਚ ਅਸੀਂ ਮੂੰਹ ਮਲਾਜੇ ਲੱਗਣਾ ਅਤੇ ਕੋਰਟ ਦੇ ਜਿਹੜੇ ਆ ਗਵਾਹ ਉਹ ਬਿਲਕੁਲ ਹੀ ਉਲਟ ਹੈਗੇ ਨੇ ਇਹ ਅਸੀਂ ਆਮ ਕੇਸ ਦੇਖੇ ਨੇ ਆਮ ਆ ਹੁਣੇ ਜੇ ਪਿੱਛੇ ਜੇ ਸਮੇਤ ਸੈਣੀ ਵਾਲਾ ਇੱਕ ਕੇਸ ਹੋਇਆ ਕਾਫੀ ਦੇਰ ਬਾਅਦ ਉਹਦੇ 'ਚ ਵੀ ਕਿਹਾ ਜਾਂਦਾ ਕਿ ਗਵਾਹ ਜਿਹੜੇ ਹੈਗੇ ਨੇ ਹਜੇ ਤੱਕ ਖੜ੍ਹੇ ਹੈਗੇ ਨੇ ਇੱਕ ਅੱਧਾ ਮੇਰੇ ਖਿਆਲ ਸ਼ਾਇਦ ਖੜ੍ਹਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਗਵਾਹ ਦਾ ਵੀ ਕੀ ਬਣਦਾ ਅਤੇ ਉਹਦਾ ਕੁਛ ਨਹੀਂ ਪਤਾ ਇਹਦਾ ਸੋ ਇਹ ਗੱਲਾਂ ਪਤਾ ਇਸੇ ਤਰ੍ਹਾਂ ਤੁਹਾਡੇ ਨਾਲ ਜਿਹੜੀਆਂ ਚੱਲਦੀਆਂ ਰਹਿਣੀਆਂ ਹਜੇ ਥੋੜ੍ਹੀ ਦੇਰ ਹੋਰ ਅਤੇ ਉਸ ਤੋਂ ਬਾਅਦ 8:30 ਵਜੇ ਜਿਹੜਾ ਖਬਰਾਂ ਦਾ ਟਾਈਮ ਹੋਏਗਾ ਜਿਹੜਾ ਕਿ ਪਹਿਲਾਂ ਖਬਰਾਂ ਨਹੀਂ ਸੀ ਹੁੰਦੀਆਂ ਪਹਿਲਾਂ ਇਸ ਸਮੇਂ 'ਤੇ ਅਸੀਂ ਜਸ ਲਾਈਵ ਪ੍ਰੋਗਰਾਮ ਕਰਦੇ ਸੀਗੇ ਹੁਣ ਜਸ ਲਾਈਵ ਜਿਹੜਾ ਉਹ 9 ਵਜੇ ਤੋਂ 10 ਵਜੇ ਤੱਕ ਤੁਹਾਡੇ ਰੂਬਰੂ ਕਰੀਦਾ ਰਾਤ ਨੂੰ ਪੈਸੀਫਿਕ ਟਾਈਮ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਵਿੱਚ ਕੋਸ਼ਿਸ਼ ਸਾਡੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਬਿਜ਼ਨਸ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਪ੍ਰਮੋਟ ਕਰੀਏ ਅਤੇ ਬਾਕੀ ਜਿਹੜੇ ਹੈਗੇ ਨੇ ਗੱਲਾਂ ਬਾਤਾਂ ਉਹ ਅਸੀਂ ਹੁਣ ਮੈਂ ਕਾਲਾਂ ਆਈਆਂ ਨੇ ਪਰ ਹੁਣ ਮੈਂ ਕਾਲਾਂ ਜਿਹੜੀਆਂ ਇਹ ਬ੍ਰੇਕ ਤੋਂ ਬਾਅਦ ਲਊਂਗਾ ਤੁਸੀਂ ਦੇਖਦੇ ਰਹੋ ਜਸ ਪੰਜਾਬੀ ਮੈਂ ਪਰ ਨਾਲ ਨਾਲ ਪ੍ਰੋਗਰਾਮ ਦਾ ਸਮਾਂ ਵੀ ਖਤਮ ਹੈ ਕਾਲਾਂ ਤੁਹਾਡੀਆਂ ਹੁਣ ਆਈਆਂ ਹੋਈਆਂ ਨੇ ਕਾਫੀ ਵਾਰ ਹੁਣ ਲੈ ਨਹੀਂ ਹੋਣੀਆਂ ਕਾਲਾਂ ਪਹਿਲਾਂ ਵਿੱਚ ਕਾਲਾਂ ਆਈਆਂ ਸੀ ਡਰੋਪ ਹੋ ਗਈਆਂ ਕਾਫੀ ਸਾਰੀਆਂ ਹੁਣ ਫਿਰ ਆਈਆਂ ਨੇ ਪਰ ਕਾਲਾਂ ਲੈ ਨਹੀਂ ਹੋਣੀਆਂ ਗਵਾਹਾਂ ਦੀ ਗੱਲ ਚੱਲੀ ਸੀ ਦੁਬਾਰਾ ਫਿਰ ਇਸ ਵਿਸ਼ੇ ਨੂੰ ਅਸੀਂ ਕਿਸੇ ਨਾ ਕਿਸੇ ਹੋਰ ਤਰੀਕੇ ਦੇ ਨਾਲ ਤੁਹਾਡੇ ਰੂਬਰੂ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ ਉਮੀਦ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਵੀ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਅੰਜਾਨ ਸਾਹਿਬ ਦੀਆਂ ਗੱਲਾਂ ਵਧੀਆ ਲੱਗੀਆਂ ਹੋਣਗੀਆਂ ਅਤੇ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਜਾਣਕਾਰੀ ਦੇਣੀ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰੋ ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com ਇਸ ਤੋਂ ਇਲਾਵਾ ਫੇਸਬੁੱਕ ਟਵਿੱਟਰ ਹੈ ਜੀ ਸਾਡਾ ਵਟਸਐਪ ਦਾ ਨੰਬਰ ਹੈ ਨਾਲ ਨਾਲ ਗੱਲ ਕਰੀਏ ਤਾਂ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ 209-450-3338 ਕਿਤੇ ਵੀ ਸੰਪਰਕ ਕਰ ਸਕਦੇ ਹੋ ਕੋਈ ਜਾਣਕਾਰੀ ਦੇਣ ਵਾਸਤੇ ਜਾਂ ਕੋਈ ਜਾਣਕਾਰੀ ਲੈਣ ਵਾਸਤੇ ਅਖੀਰ ਦੇ ਵਿੱਚ ਮੈਨੂੰ ਹੁਣ ਆਗਿਆ ਦਿਓ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਅਤੇ ਸਮੂਹ ਦੁਨੀਆ ਵਾਸਤੇ ਅਰਦਾਸ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ